हेलो, बहुत ही वड्डा धन्नवाद है अज संता महापुरशां दी धरती, शहीदां दी धरती, खोसा कोटला दी धरती। अपार कृपा है संत बाबा फतेह सिंह जी उन्हां दी रहनमई हेठ कबड्डी दा एक कप जिसका जे लास्ट दिन तुसी तक रहे हो। दूर दूर तो खिडारी पुजे हुए ने, दूर दूर तो पुजे हुए दर्शक वीरां दा बहुत वड्डा धन्नवाद है, वड्डी मुबारकबाद है समुची टूरनामेंट कमेटी नूं, सारे सत्कारयोग वीरां नूं, सारे उन्हां दानी सरां नूं, सारे परिवारां भरावां नूं जिन्हां दे जरिए अज इह कबड्डी दा कप आए साल तुसीं खोसा कोटला दी धरती ते तकदे हो। ते नाल असीं धन्नवाद करदे हां पंजाब लाइव नंबर 1 दा जिहदे जरिए पूरी दुनिया इस कबड्डी नाल जुड़ी हुई है। नाल धन्नवाद करदे हां सोनी दादर जी, सोनी सवद्दी जी, शेरा ढिल्लो जी और सुखी दादर जी, बिंदर दादर जी जिन्होंने अज बहुत वड्डे आदर सत्कार इन्हां खिडारियों नूं और साडे वीर सुखे गंडियाल नूं बख्शे है। और अगली गल माइक तो साडा वीर बाबा मिनी जी। असी बहुत धन्नवाद करते हैं साडे खेड प्रमोटर सोनी दादर जी जिन्होंने अज 2100 रुपए का मान सम्मान दिता साडे अमरीक खोसा कोटला नूं, बहुत बहुत धन्नवाद करते हैं। दर्शको तालियां मार दो एक बारी सोनी दादर के नाम से जिन्होंने एडा वड्डा कमेंटरां नूं मान सम्मान दिता है, बहुत बहुत धन्नवाद। आओ जी अगलियां टीमां चूड़ चक ते जनेर, टीमां जिथे ही वास होंदियां चूड़ चक ते जनेर कंडियाल ते रोडे। आओ जी दोनों टीमां सेंटर लाइन ते चूड़ चक ते जनेर दा मैच कबड्डी 70 किलो वर्ग दा इस समय स्टार्ट हो जा रहा। अगलियां टीमां भी तैयार रहन कंडियाल ते रोडे। औकड़ा दी टीम जेतू है भाई राजू औकड़। कबड्डी ओपन का पहला मैच होगा पलूर ते बघेला, पिंडर ते जनेर, बुकरवाला ते खोसा रणधीर, खुशहाल क्लब चड़क ते रौली, हीरा सिंह क्लब डोली भाई ते जोगे वाला भागपुर गगड़ा ते संत केर सिंह क्लब रजी वाला। ये भी टीम जल्दी तो जल्दी आपो अपने कपड़े उतार के ग्राउंड विच आउण। साडे बहुत सत्कारयोग ने साडे विचकार विशेष तौर ते सरदार सुखदेव सिंह जी पुजे हुए ने, जिस परिवार का बहुत वड्डा योगदान है इस कबड्डी कुंभ लई। सरदार सेवा सिंह जी सिद्धू कनेडा उन्होंने वीर पुजे है साडे दरमियान। कबड्डी का बहुत ही चलता हुआ तकड़ा यह मुकाबला है। अगले मैच दीयां टीमां भी खेड मैदान विच पुज चुकियां हैं। हेलो लाओ जी चूर चक दी टीम हो गई है पिंड वाली साइड ते जनेर दी टीम हो गई है छप्पड़ वाली साइड। पहली कबड्डी कौन पावेगा? लाओ सामने जनेर दी धरती दा रमणा इस समय कबड्डी। आहा हेलो हेलो सतनाम सिंह साढ़े बहुत सत्कारयोग ने सरदार निर्मल सिंह जी कलेर साहब, साढ़े सतनाम सिंह जी बहुत सत्कारयोग है और जिन्हां दी बहुत वड्डी मेहनत अपने पूरे पिंड दे नाल मिलके कबड्डी दा बहुत तगड़ा कप आए साल इस धरती दे। श्रीमान संत बाबा इंद्र सिंह जी सचखंड वासी गुरुद्वारा गुरु सर पातशाही छेवीं ते श्रीमान संत बाबा राम सिंह जी गुरु सर पातशाही छेवीं गुरुद्वारा साहब ते बड़ी अपार कृपा है संत बाबा फतेह सिंह जी दी रहनमई हेठ आए साल एक कबड्डी दा पक्का पेस खेड मैदान दे विच तकदे हैं। चल भी नौजवाना पाक बड़ी लाओ सामने जनेर पिंड दा रमणा इस समय कबड्डी कबड्डी करता होया है। तीन जाफी चूड़ चक दी धरती दे ने, एक कनी ते कहिंदे वी बूटा सद्दा सिंह वाले दी धरती दा, एक कनी ते सोनी ते चमकीला। लाओ सामने रमणा इस समय कबड्डी कबड्डी करता होया, लाओ सामने सद्दा सिंह वाले दी धरती दा बूटा, लाओ सारे इस समय डकण दीयां गल्लां रखण दीयां गल्लां ते पॉइंट इस समय जनेर दी टीम दे खाते भी जुड़दा होया। चल भी नौजवाना पाक कबड्डी लाओ सामने अगलियां टीमां भी कड़ियाल ते रोडे दीयां टीमां भी जल्दी तो जल्दी ग्राउंड विच आउण। लाओ सामने पंडता दा पुत इस समय कबड्डी कबड्डी करता होया है, तीन जाफी जनेर दी धरती ने, लाओ सामने गभरू दा
ਬੋਲਿਆ ਹੋਇਆ ਤਾਬੋ ਲੋ ਸਾਹਮਣੇ ਸਿੰਘ ਜੀ ਕਿੰਗ ਤੇ ਪੁਆਇੰਟ ਇਸ ਸਮੇਂ ਚੂੜ ਚੱਕ ਦੀ ਟੀਮ ਦੇ ਖਾਤੇ ਵੀ ਜੁੜਦਾ ਹੋਇਆ ਅੱਜ ਵਿਸ਼ੇਸ਼ ਮਾਨ ਸਨਮਾਨ ਹੋਣਾ ਕਾਕਾ ਰੱਜੀ ਵਾਲਾ ਕਬੱਡੀ ਖਿਡਾਰੀ ਸਾਡਾ ਕਬੱਡੀ ਖਿਡਾਰੀ ਕਾਕਾ ਤੇ ਮੰਦਰ ਵੱਲੋਂ ਵਿਸ਼ੇਸ਼ ਮਾਨ ਸਨਮਾਨ ਹੋਣਾ ਲਓ ਸਾਹਮਣੇ ਜਨੇਰ ਪਿੰਡ ਵਾਲਾ ਗੱਭਰੂ ਇਸ ਸਮੇਂ ਕਬੱਡੀ ਕਬੱਡੀ ਕਰਦਾ ਹੋਇਆ ਕਿ ਗਿੱਦੜੀ ਜਨਮ ਦਿੰਦੀ ਹੈ ਗਿੱਦੜਾਂ ਨੂੰ ਤੇ ਸ਼ੇਰ ਨਹੀਂ ਕਰ ਸਕਦੀ ਹੈ ਸ਼ੇਰ ਪੈਦਾ ਜਿਹੜੀ ਜ਼ਮੀਨ ਦੇ ਵਿੱਚ ਹੋਵੇ ਗਿੱਲ ਪੂਰੀ ਹੁੰਦੀ ਉਹਦੇ ਵਿੱਚ ਫਸਲ ਹੈ ਢੇਰ ਪੈਦਾ ਜਿਹੜੇ ਮਾਪਿਆਂ ਨੇ ਕੀਤੀ ਹੋਵੇ ਤਪੱਸਿਆ ਉਹਨਾਂ ਦੇ ਘਰ ਹੁੰਦਾ ਪੁੱਤ ਪਲੇਰ ਪੈਦਾ ਚੱਲ ਵੀ ਨੌਜਵਾਨਾਂ ਪਾ ਕਬੱਡੀ ਲਓ ਸਾਹਮਣੇ ਇਸ ਸਮੇਂ ਸੇਵਕ ਇਸ ਸਮੇਂ ਸੱਦਾ ਸਿੰਘ ਵਾਲੇ ਦੀ ਧਰਤੀ ਦਾ ਅੱਜ ਕਹਿੰਦੇ ਵੀ ਚੂੜ ਚੱਕ ਦਾ ਪੁੱਤ ਬਣ ਕੇ ਖੇਡਦਾ ਹੈ ਤੇ ਨਜਾਬੀ ਜਨੇਰ ਦੀ ਧਰਤੀ ਨੇ ਵੇਖੋ ਕਿਹੜਾ ਇਸ ਸਮੇਂ ਡੱਕਣ ਦੀਆਂ ਗੱਲਾਂ ਰੱਖਣ ਦੀਆਂ ਗੱਲਾਂ ਲਓ ਸਾਹਮਣੇ ਚੱਲਦਾ ਹੋਇਆ ਮੁਕਾਬਲਾ ਵੇਖੋ ਕੀ ਬਣਦਾ ਵੀ ਤਾਣਿਆ ਸੀਨਾ ਤੇ ਪੂੰਝਿਆ ਪਸੀਨਾ ਲਓ ਸਾਹਮਣੇ ਕਿ ਨਾ ਕੋਈ ਉਹਦੇ ਵਰਗਾ ਹੋਇਆ ਤੇ ਨਾ ਕੋਈ ਉਹਦੇ ਵਰਗਾ ਹੋਣਾ ਤੇ ਜੁਗਾ ਜੁਗਾ ਤੱਕ ਗੱਲਾਂ ਚੱਲਦੀਆਂ ਰਹਿਣਗੀਆਂ ਉਸ ਦਰਵੇਸ਼ ਦੀਆਂ ਤੇ ਕੌਣ ਕਰੂਗਾ ਰੀਸਾਂ ਕੱਲ ਕੀ ਤਰ ਦਸ਼ਮੇਸ਼ ਦੀਆਂ ਤੇ ਕੌਣ ਕਰੂਗਾ ਰੀਸਾਂ ਕੱਲ ਕੀ ਤਰ ਦਸ਼ਮੇਸ਼ ਦੀਆਂ ਤੇ ਪੁਆਇੰਟ ਇਸ ਸਮੇਂ ਜਨੇਰ ਦੀ ਟੀਮ ਦੇ ਖਾਤੇ ਵੀ ਜੁੜਦਾ ਹੋਇਆ ਚੱਲ ਵੀ ਨੌਜਵਾਨਾਂ ਪਾ ਕਬੱਡੀ ਅਗਲੀਆਂ ਟੀਮਾਂ ਕੜਿਆਲ ਤੇ ਰੋਡੇ ਨਾਲ ਹੀ ਕਬੱਡੀ ਓਪਨ ਦੇ ਦੂਸਰੇ ਰਾਊਂਡ ਦੀਆਂ ਜਿਹੜੀਆਂ ਟੀਮਾਂ ਹੈ ਭਲੂਰ ਵਰਸੇ ਬਗੇਲਾ ਜਲਦੀ ਨਾਲ ਉਹ ਵੀ ਖੇਡ ਮੈਦਾਨ ਦੇ ਵੱਲ ਪੁੱਜਣ ਗਈਆਂ ਪਿੰਡਰ ਵਰਸੇ ਜਨੇਰ ਬੋਕਣ ਵਾਲਾ ਤੇ ਖੋਸਾ ਰਮਧੀਰ ਚੜਿਕ ਤੇ ਰਾਲੀ ਨਾਲ ਹੀ ਬਾਬਾ ਹੀਰਾ ਕਲੱਬ ਟਰੋਲੀ ਤੇ ਜੋਗੇ ਵਾਲਾ ਭਾਗਪੁਰ ਗਗੜਾ ਤੇ ਰੱਜੀਵਾਲ ਦੀਆਂ ਟੀਮਾਂ ਜਿਹੜੀਆਂ ਅਗਲੇ ਮੈਚ ਦੀਆਂ ਟੀਮਾਂ ਨੇ ਸਾਰੀਆਂ ਟੀਮਾਂ ਕਿਰਪਾ ਕਰਕੇ ਆਪੋ ਆਪਣੇ ਜਿਹੜੇ ਮੈਚ ਆ ਨੋਟ ਕਰ ਲੈਣ ਸ਼ਹੀਦੋਂ ਕੀ ਚਿਤਾਓਂ ਪਰ ਲੱਗੇਂਗੇ ਹਰ ਵਰਸ ਮੇਲੇ ਵਤਨ ਪਰ ਮਿਟਨੇ ਵਾਲੋ ਕਾ ਬਾਕੀ ਜਹੀ ਨਿਸ਼ਾ ਹੋਗਾ ਅੱਜ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਇੱਕ ਕਬੱਡੀ ਦਾ ਤੁਸੀਂ ਕੱਪ ਆਏ ਸਾਲ ਤੱਕਦੇ ਹੋ ਗੋਲ ਜੇ ਦਾਇਰੇ ਦੇ ਵਿਚਕਾਰ ਜਿਹੜਾ ਕਬੱਡੀ 70 ਕਿਲੋ ਭਾਰ ਦਾ ਚੱਲਦਾ ਹੋਇਆ ਮੁਕਾਬਲਾ ਹੈ ਇਹ ਧਰਤ ਮਾਲਵੇ ਦੀ ਮਹਿਕਾਂ ਦੀ ਰਾਣੀ ਆ ਕਿ ਇੱਥੇ ਮੇਲੇ ਛਿੰਝਾਂ ਦੀ ਯਾਰੋ ਰੀਤ ਪੁਰਾਣੀ ਹੈ ਵਾਹਿਗੁਰੂ ਦੀ ਬੜੀ ਅਪਾਰ ਕਿਰਪਾ ਹੈ ਖੇਡ ਮੈਦਾਨ ਵਿੱਚ ਨੌਜਵਾਨ ਗੱਭਰੂ ਫੜ ਗੁੱਟ ਰੋਕਣ ਦੀ ਕੋਸ਼ਿਸ਼ ਕਰਦਾ ਹੈ ਜਿੰਨਾ ਮੈਨੂੰ ਹੱਥੀ ਛਾਵਾਂ ਕੀਤੀਆਂ ਤੇ ਡਿੱਗਦੇ ਦੀ ਫੜੀ ਮੇਰੀ ਬਾਹੇ ਕਿ ਮੇਰੇ ਕੋਲੇ ਕੀ ਆ ਮੇਰੇ ਮਾਲਕਾ ਤੇਰੀ ਦੁਨੀਆਂ ਦਾ ਦਿੱਤਾ ਹੋਇਆ ਨਾ ਏ ਇੱਕ ਬੰਨੇ ਮਾਤ ਨੂੰ ਮਖਾਲਾ ਕਰਨ ਵਾਲੀ ਕਾਮ ਹੈ ਨੌਜਵਾਨ ਗੱਭਰੂ ਦੇਖਦੇ ਵੀ ਲੱਤੀ ਲੱਗਾ ਹੋਇਆ ਅੱਡੀ ਚੋਟੀ ਦਾ ਜ਼ੋਰ ਲੱਗਦਾ ਹੋਇਆ ਰੰਡਿਆਲੇ ਪਿੰਡ ਦਾ ਢਿੱਡ ਤੇ ਨਾਲ ਮੇਰਾ ਵੀ ਲਛਮਣ ਢਾਲੀ ਜਿਹੜਾ ਸਮੇਂ ਦੀ ਬਾਤ ਕਰ ਚੁੱਕਾ ਹੈ ਕਿ ਬਿਨ ਖਾਂਬਾ ਤੋਂ ਪੰਛੀ ਬਹੁਤਾ ਚਿਰ ਉੱਡਦੇ ਨਾ ਉਮਰ ਵਕਤ ਪਾਣੀ ਕਦੇ ਪਛਾਹ ਨੂੰ ਮੁੜਦੇ ਨਾ ਸਮਾਂ ਬੀਤ ਚੁੱਕਾ ਹੈ ਕਬੱਡੀ ਸਮੇਂ ਦੀ ਮਸਾਜ ਹੈ ਖੇਡ ਮੈਦਾਨ ਵਿੱਚ ਦੇਖਦੇ ਵੀ ਅਗਲੀ ਜਿਹੜੀ ਕਬੱਡੀ ਨੌਜਵਾਨ ਗੱਭਰੂ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੈਲੋ ਆ ਜਿਹੜੇ ਜਨੇਰ ਵਾਲੇ ਗਿਆਨੀ ਨੇ ਉਹਨੇ ਜੱਫਾ ਲਾਇਆ ਰਿਸ਼ਪਾਲ ਸਿੰਘ ਜੀ ਮੈਂਬਰ ਪੰਚਾਇਤ ਉਹਨਾਂ ਵੱਲੋਂ 100 ਰੁਪਈਆ ਇੱਕ ਖਿਡਾਰੀ ਦੇ ਲਈ ਹੈ ਲਓ ਸਾਹਮਣੇ ਇਸ ਸਮੇਂ ਰਮੜਾ ਜਨੇਰ ਪਿੰਡ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਹੈ ਲਓ ਸਾਹਮਣੇ ਗੱਭਰੂ ਦਾ ਬੋਲਿਆ ਹੋਇਆ ਧਾਵਾ ਤੇ ਡਬਲ ਟੱਚ ਦਾ ਲਾਹਾ ਤੇ ਪੁਆਇੰਟ ਇਸ ਸਮੇਂ ਜਨੇਰ ਦੀ ਟੀਮ ਦੇ ਖਾਤੇ ਵੀ ਜੁੜਦਾ ਹੋਇਆ ਅਗਲੀਆਂ ਟੀਮਾਂ ਕੜਿਆਲ ਤੇ ਰੋਡੇ ਕੰਡਿਆਲ ਵਰਸੇ ਰੋਡੇ ਅਗਲੇ ਮੈਚ ਦੀਆਂ ਦੋਵੇਂ ਟੀਮਾਂ ਖੇਡ ਮੈਦਾਨ ਦੇ ਵਿੱਚ ਪੁੱਜਣਗੀਆਂ ਆ ਨੌਜਵਾਨ ਦਾ ਪਿੰਡ ਸਾਦਾ ਸਿੰਘ ਵਾਲਾ ਹੈ ਤੇ ਦੂਸਰੇ ਬੰਨੇ ਜਨੇਰ ਦੀ ਜਿਹੜੀ ਟੀਮ ਖੇਡ ਰਹੀ ਹੈ ਸਾਡੇ ਬਹੁਤ ਸਤਿਕਾਰਯੋਗ ਨੇ ਯੂਥ ਅਕਾਲੀ ਦਲ ਬਾਦਲ ਦੇ ਸਰਕਲ ਮੀਤ ਪ੍ਰਧਾਨ ਨੇ ਸਾਡੇ ਮਲਵਿੰਦਰ ਸਿੰਘ ਜੀ ਕਾਲੀ ਸਤਿਕਾਰਯੋਗ 500 ਰੁਪਇਆ ਜਨੇਰ ਦੀ ਸਮੁੱਚੀ ਟੀਮ ਦੇ ਲਈ ਭੇਜਦੇ ਆਪਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਆ ਗੱਭਰੂ ਦੇਖਦੇ ਵੀ ਖੇਡ ਮੈਦਾਨ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ ਚਿੱਟਾ ਰੁਮਾਲ ਪਾਵੇਂ ਬੰਨ ਲੈਂਦਾ ਕੋਈ ਕਾਲਾ ਰੁਮਾਲ ਸਿਰ ਦੇ ਉੱਪਰ ਸਜਾ ਲੈਂਦਾ ਉਧਰਲੇ ਬੰਨੇ ਨੌਜਵਾਨ ਗੱਭਰੂ ਖੇਡ ਮੈਦਾਨ ਦੇ ਵਿੱਚ ਨਾ ਫੜ ਉੱਡਣੇ ਬਾਜਾਂ ਨੂੰ ਕਿ ਸਿੰਘ ਮਾਰ ਦੇ ਠੋਕਰ ਤਾਜਾ ਤਖਤਾਂ ਨੂੰ ਇੱਕ ਬੰਨੇ ਨੌਜਵਾਨ ਗੱਭਰੂ ਨੇ ਬਾਜ ਵਾਲੀ ਝਾਟ ਮਾਰ ਬਹੁਤ ਹੀ ਸੋਹਣਾ ਜੱਫਾ ਲਾ ਦਿੱਤਾ ਸਾਡੇ ਵੀਰ ਸਤਨਾਮ ਸਿੰਘ ਜੀ ਮਨਾਵਾ ਉਹ ਸਾਡੇ ਦਰਮਿਆਨ ਪੁੱਜੇ ਹੋਏ ਉਹਨਾਂ ਨੇ 1100 ਰੁਪਏ ਦੀ ਮੈਕਸ ਐਦਾ ਇਸ ਕਬੱਡੀ ਟੂਰਨਾਮੈਂਟ ਲਈ ਦਿੱਤੀ ਹੈ ਕਿਰਪਾ ਕਰਕੇ ਉਹ ਸਟੇਜ ਦੇ ਉੱਪਰ ਬੈਠ ਜਾਣਾ ਕਿ ਨਾਲ ਹੀ 6 ਤੇ 7 ਤਰੀਕ ਜਿਹੜੀ ਮਨਾਵੇ ਦੇ ਕਬੱਡੀ ਕੱਪ ਦੀ ਹੈ ਜਿੱਥੇ ਕਹਿੰਦੇ ਵੀ ਕਬੱਡੀ ਓਪਨ ਦੇ ਵਿੱਚ 2 ਖਿਡਾਰੀ ਬਾਹਰ ਦੇ ਖੇਡਣਗੇ 51 ਤੇ 41 ਹਜ਼ਾਰ ਰੁਪਇਆ ਜਿਹੜਾ ਪ੍ਰਾਈਜ਼ ਹੋਵੇਗਾ ਬੈਟਰੇਡਰ ਬੈਟ ਜਾਫੀ ਨੂੰ ਜਿਹੜੀਆਂ ਫਰਿੱਜਾਂ ਦਿੱਤੀਆਂ ਜਾਣਗੀਆਂ ਮਨਾਵੇ ਦੇ ਕਬੱਡੀ ਕੱਪ ਦੇ ਉੱਪਰ ਆ ਵੀ ਨੌਜਵਾਨਾਂ ਪਾ ਕਬੱਡੀ ਲੋਕੀ ਨਿਛੱਤਰ ਕਹਿੰਦੇ ਇਸ ਖਿਡਾਰੀ ਨੂੰ
गोल जिहा दायरा चिट्टियां कपां दियां फुटियां वर्गी धुप है हवा दे विच लहराउंदे होए झंडे अगले मैच दियां टीमां भी तैयार बर तैयार ने सत्र किलो भार दा अगला आपां मैच टकांगे एक बंदे चूड़ चक दी टीम है दूसरे बंदे जनेर दी टीम है भावें गोपी दा जिक्र करिए भावें जोरे होरां दा जिक्र करिए ते भावें गोरे दा जिक्र करिए कबड्डी दा बहुत तगड़ा कप जनेर दी धरती ते उधरले बन्ने आउण वालियां डेटा फिक्स हो जाणी है चूड़ चक दी धरती बाबा योधा राम दी याद विच इह वी कबड्डी दा बहुत तगड़ा कप करवांदे है आ नौजवान दा नाम कुलविंदर है खेड मैदान विच टेक धरती मां नूं मत्था आंदा ए स्वाद पंजाबियां नूं कबड्डी वेख के पांदा जदों धावी रेड मत्था टेक के लग जांदा जाफा ते पंजाबी पैंदे नच मित्रो कबड्डी खेड है पंजाबियां दी मां उधरले बन्ने गबरू सिख सरदार है के सांझा बबुआ सांझा सिंघां दे हाथ बड़े भारी है के मरनो मोल नहीं डरदे जिहड़े अत दे शिकारी है हिक्का तण के फड़दे सतनाम सिंह जिहड़े जाफी टाप दे खिडारी है बहुत तगड़ा यफा नौजवान गबरू ने लाया अपनी टीम दे लई और खेड मैदान विच दर्शकां दीआं हजारां जिहड़ियां निगाह इस मैच दे उपर लगियां होईआं है उधरले बन्ने गबर सौर दी बहुत प्यारी आवाज दित्ती इस कबड्डी दे खेड मैदान नूं कबड्डी नौजवान गबरू नाल जमान मुबारकबाद है सुखे कंडियाल नूं मेरा वीर मरीक खोसा कोटला जी ਸਾਡੇ ਦਰਮਿਆਨ ਕਸ਼ਮੀਰ ਸਿੰਘ ਜੀ ਜੂ ਕੇ ਖੋਸਾ ਪੰਡ ਵਾਲੇ ਵੀ ਪੁੱਜੇ ਹੈ ਉਹਨਾਂ ਨੂੰ ਬੇਨਤੀ ਹੈ ਕਿ ਸਟੇਜ ਤੇ ਮੰਚ ਤੇ ਕੁਰਸੀਆਂ ਲੱਗੇ ਆ ਉੱਥੇ ਬਿਰਾਜਮਾਨ ਹੋ ਕਸ਼ਮੀਰ ਸਿੰਘ ਜੀ ਜੂ ਕੇ ਲਓ ਸਾਹਮਣੇ ਸੱਦਾ ਸਿੰਘ ਵਾਲੇ ਦੀ ਧਰਤੀ ਦਾ ਐਸ ਐਮ ਏ ਗੱਭਰੂ ਕਬੱਡੀ ਕਬੱਡੀ ਕਰਦਾ ਹੋਇਆ ਅੱਜ ਕਹਿੰਦੇ ਵੀ ਚੂੜ ਚੱਕੀਆਂ ਨੇ ਮੰਗ ਮਾਂ ਯਾਰ ਉਧਾਰਾ ਲੈ ਜਾਂਦਾ ਹੈ ਲਓ ਸਾਹਮਣੇ ਦੀਦਾਰ ਐਸ ਐਮ ਏ ਫੜਿਆ ਗੁੱਟ ਤੇ ਕਹਿੰਦਾ ਹੁਣ ਪੁੱਤ ਛੁੱਟ ਲਓ ਸਾਹਮਣੇ ਚੱਲਦਾ ਹੋਇਆ ਮੁਕਾਬਲਾ ਕਿ ਚੂੜੀਆਂ ਚੜਾਉਂਦਾ ਬੇਈਮਾਨ ਹੋ ਗਿਆ ਕਿ ਮੇਰੀ ਬਾਹ ਨਾ ਛੱਡੇ ਬਨਜਾਰਾ ਕਿ ਚੂੜੀਆਂ ਚੜਾਉਂਦਾ ਬੇਈਮਾਨ ਹੋ ਗਿਆ ਮੇਰੀ ਬਾਹ ਨਾ ਛੱਡੇ ਬਨਜਾਰਾ ਲਓ ਸਾਹਮਣੇ ਚੱਲਦਾ ਹੋਇਆ ਤੇ ਪੁਆਇੰਟ ਐਸ ਐਮ ਏ ਜਨੇਰ ਦੀ ਟੀਮ ਦੇ ਖਾਤੇ ਵੀ ਜੁੜਦਾ ਹੋਇਆ ਅੱਗੇ ਮੈਚ ਤੇ ਕਬੱਡੀਆਂ ਬੂਟਾ ਉਮਰੀਆਂ ਨੇ बहुत ही सोहना चलता हुआ मुकाबला अगला मैच बहुत ही तगड़ा खेडिया जाना है तलूर ते बघेला कबड्डी ओपन दे दूसरे राउंड का पहला मैच है साढ़े सरदार कश्मीर सिंह जी जूके जसपाल प्रधान जी विशेष तौर पर साढ़े दरम्यान पुजे हुए है अज राणका खोसे कोटले की धरती से है कल राणका जिहड़ियां 4 ते 5 तरीक मइयां वाले दे कबड्डी कप दी है जिथे बैट रेट बैठी आफी नूं मोटरसाइकिल दिते जाने है नाल कहिंदे वी 61,000 रुपया दिता जाना है 6 ते 7 जिहड़ी तरीक है उह मनामे दे कबड्डी कप दी आपां तकणी आ सारे सत्कारयोग वीरां ने रैफरी दा फैसला टल है कबड्डी 62 किलो भार दे जिहड़े मैच आपां तकांगे 6 तरीक नूं मनामे दी धरती ते 7 तरीक जिहड़ी ओपन दे मैचां दी होवेगी जिथे 51 ते 41,000 रुपया दिता जाना है दो जिहड़ियां फरीजां दित्तियां जाणगियां गिले शिकवे नबेड़ दिते जाण कोई भी खिडारी जिहड़ा रैफरी दे नाल केतू परंतु ना करे मेरी बेनती है साढ़े बहुत सत्कारयोग है गुरबख्शी टीपी साहब तोता सिंह वाला भी विशेष तौर पर साढ़े दरम्यान पुजे हुए है कलवंत कोच जी जोगे वाला आप उन्होंने भी धनवाद करते हैं सरदार सूबा सिंह जी कैलगरी विशेष तौर पर सादा सिंह वाला पुजे है आही धरती 2009 ਦਾ ਸਾਲ ਜਦੋਂ ਇਹਨਾਂ ਨੇ ਮੈਨੂੰ ਪਹਿਲਾ ਮਾਨ ਸਨਮਾਨ ਬਖਸ਼ਿਆ ਇਕਬਾਲ ਸਿੰਘ ਜੀ ਖੋਸਾ ਸਾਹਿਬ ਆਹੀ ਪਰਮਾਤਮਾ ਦੀ ਕਿਰਪਾ ਹੋਈ ਪਹਿਲਾ ਜਿਹੜਾ ਮੋਟਰਸਾਈਕਲ ਹੈ ਉਹ ਸਰਦਾਰ ਸੂਬਾ ਸਿੰਘ ਜੀ ਗਿੱਲ ਕੈਨੇਡਾ ਵਾਲਿਆਂ ਨੇ ਦਿੱਤਾ ਆਹੀ ਦਿਨ ਔਰ ਮੈਂ ਦੇਖਦਾ ਵੀ ਇੱਥੇ ਜਿਹੜਾ ਅਨਾਉਂਸ ਕਰਵਾਇਆ ਸੀ ਵੀ ਸਾਡੇ ਵੱਲੋਂ ਮੋਟਰਸਾਈਕਲ ਦਿੱਤਾ ਜਾਵੇਗਾ ਉਹੀ ਜਿਹੜੀ ਸ਼ਖਸੀਅਤ ਆ ਸਾਡੇ ਦਰਮਿਆਨ ਪੁੱਜੀ ਹੋਈ ਹੈ ਸਰਦਾਰ ਸੂਬਾ ਸਿੰਘ ਜੀ ਗਿੱਲ ਕੈਨੇਡਾ ਕੈਲਗਰੀ ਇੱਥੇ ਪੁੱਜਣ ਤੇ ਅਸੀਂ ਧੰਨਵਾਦ ਕਰਦੇ ਹਾਂ ਲਓ ਸਾਹਮਣੇ ਇਸ ਸਮੇਂ ਜੱਦੀ ਪਿੰਡ ਪਿੰਡਰਾ ਕਹਿੰਦੇ ਵੀ ਵਰਿੰਦਰ ਐਸ ਐਮ ਏ ਕਬੱਡੀ ਕਬੱਡੀ ਕਰਦਾ ਹੋਇਆ ਤੇ ਪੁਆਇੰਟ ਐਸ ਐਮ ਏ ਜਨੇਰ ਦੀ ਟੀਮ ਦੇ ਖਾਤੇ ਵੀ ਜੁੜਦਾ ਹੋਇਆ ਚੱਲ ਵੀ ਨੌਜਵਾਨਾਂ ਪਾ ਕਬੱਡੀ ਅਗਲੀਆਂ ਟੀਮਾਂ ਕੜਿਆਲ ਤੇ ਰੋਡੇ ਵੀ ਟੀਮਾਂ ਤਿਆਰ ਹੈ ਨਾ ਵਾਧੂ ਖਿਡਾਰੀਆਂ ਨੂੰ ਬੇਨਤੀ ਹੈ ਕਿ ਇੱਕ ਸਾਈਡ ਤੇ ਹੋ ਕੇ ਬਹਿ ਜਾਣਾ ਚਲਵੀ ਸ਼ਰਮਾ ਪਾ ਕਬੱਡੀ ਲਓ ਸਾਹਮਣੇ ਚੂੜ ਚੱਕ ਦੀ ਧਰਤੀ ਐਸ ਐਮ ਏ ਪੜਤਾਂ ਦਾ ਪੁੱਤ ਕਬੱਡੀ ਕਬੱਡੀ ਕਰਦਾ ਹੋਇਆ ਤਿੰਨ ਜਾਫੀ ਐਸ ਐਮ ਏ ਜਨੇਰ ਦੀ ਧਰਤੀ ਦੇ ਨੇ ਜਿੱਥੇ ਸੰਤ ਬਾਬਾ ਫਤਿਹ ਸਿੰਘ ਦੀ ਯਾਦ ਵਿੱਚ ਤਗੜਾ ਕਬੱਡੀ ਦਾ ਕੱਪ ਵੀ ਕਰਵਾਇਆ ਜਾਂਦਾ ਹੈ ਲਓ ਸਾਹਮਣੇ ਕੁਲਵਿੰਦਰ ਆਸਮੇ ਪੰਡਤਾਂ ਦਾ ਪੁੱਤ ਕਬੱਡੀ ਕਬੱਡੀ ਕਰਦਾ ਹੋਇਆ ਤੇ ਜ਼ੋਰ ਤੇ ਜਵਾਨੀ ਵਾਲੀ ਇਹੋ ਯਾਰੋ ਖੇਡ ਕਿ ਇਹਦੇ ਵਿੱਚ ਹੁੰਦੇ ਹਨ ਸਾਨਾ ਵਾਲੇ ਪੇੜ ਲਓ ਸਾਹਮਣੇ ਚੱਲਦਾ ਹੋਇਆ ਮੁਕਾਬਲਾ ਤੇ ਪੁਆਇੰਟ ਆਸਮੇ ਚੂੜ ਚੱਕ ਦੀ ਟੀਮ ਦੇ ਖਾਤੇ ਵੀ ਜੁੜਦਾ ਹੋਇਆ ਅਗਲੀਆਂ ਮੈਚ ਤੇ ਕਬੱਡੀਆਂ ਬੂਟਾ ਉਮਰੀਆਂ ਨੇ ਔਰ ਅਗਲੇ ਮੈਚ ਦੀਆਂ ਟੀਮਾਂ ਜਿਹੜੀਆਂ ਪੁੱਜ ਚੁੱਕੀਆਂ ਹੈ ਕਿਰਪਾ ਕਰਕੇ ਖਿਡਾਰੀ ਥੱਲੇ ਬੈਠ ਜਾਣ ਖੇਡ ਮੈਦਾਨ ਵਿੱਚ ਅਗਲੇ ਕਬੱਡੀ ਸੱਤਰ ਕਿਲੋ ਭਾਰ ਦੀਆਂ ਟੀਮਾਂ ਬੈਠ ਜਾਣ ਕਿਰਪਾ ਕਰਕੇ
बहुत ही सोहना चलता हुआ मुकाबला खेड मैदान जनेर की धरती जिथे अज इस धरती से एल सीडिया दी जा रही है उधरले बने बूटा सादेवाल की धरती का नाल सूबा सिंह गिल कहता भी जिन्ने मुंडा जफे लाता है उन्हें 100-100 रुपये दिते जाएंगे खेड मैदान नौजवान गभरू होई पई बल्ले बल्ले पिछे हो जाओ मेरे वीरियो खेड मैदान हंदियां दे लागे बहुत तारी तगड़ी टक्कर है ते बाहर नौजवान धरती दा नौजवान कबड्डी पाउंदा होया सेवक कहंदे आ लोकी इस खिडारी नूं खेड मैदान विच भरमा जुस्सा है और पता लगदा तक शरीर नूं भी मुंडे दी जिहड़ी मेहनत कीती है कि कबड्डी एक तपस्या भगती करनी पैंदी है गुरुआ समान कोचा की हर गल जरनी पैंदी है सिर दे उपर चलने पैंदे ने दुखां दे पहाड़ मित्रों के सौखा नहीं बनना कबड्डी दे सुपर स्टार मित्रों आ जिहड़े खिडारी विच ने ग्राउंड दे एक्सट्रा टीमां वीर जी इन्हां नूं बिठा दिओ कृपा करके क्योंकि देखने वाले वीरां नूं बड़ी दिक्कत आउंदी है इन्हां नूं बिठा दिता जावे अगले मैच दीआं टीमां नूं चल भी नौजवाना पाक बड़ी लो सामने चूड़ चक वाला पंड तां समय कबड्डी कबड्डी करता होया है तीन जाफी जनेर की धरती ने लो सामने गबरू का बोलिया होया धावा के शीशे अगे छाती का हरेक बनता है कि घर विच दारा सिंह हरेक बनता है कि पैंदा जो किसी नाल वाज होदे आ ते लैंदे ने मगाने पुत ढाज होदे आ ते चाही दी फलाद जही हड्डी लंघे आनी आ कि सौखी नहीं उह खेडणी कबड्डी लंघे आनी आ कि बड़ी औखी खेडणी कबड्डी लंघे आनी आ बहुत ही तगड़ा खेड मैदान विच जाफा सिंह सरदार दा है आजो जी ने नचना खंडे की धारते आजो जी ने नचना खंडे की धारते खेड मैदान उधरले बने साडा वीर गुरजंट दौलतपुरे वाला भी बूटे दे लई बहुत वड्डा मान भेजदा है मैच समाप्ति वल बढ़ चुका है और अगले मैच दीआं दोवें जिहड़ियां टीमां सेंटर लाइन दे उपर पुज जाण इशारा कर दिता जावे किहड़ी टीम इस मैच की जेतू टीम है साडे पॉइंटां वाले वीर असीं धन्नवाद करदे हां जनेर की टीम जिहड़ी इस मैच की जेतू टीम है खेड प्रेमी साड़ी कमेटी वाले वीर नोट कर लैन जनेर की जी टीम है जीत चुकी है संत बाबा केव सिंह जी और खेड मैदान अगले मैच दी दोवें टीम पुजिया हुई है 70 किलो भार दिया नाल ही मेरी बेनती है मेरा वीर बूटा सादे वाली 100 रुपया ले लवे जरा गुरजंट दौलतपुरे ने दिता है जनेर जनेर भी अपना मान सम्मान लै जनेर की टीम दीदार अपना मान सम्मान लो वीर आओ जी कंडियाल ते रोडे नाल मैच होगा कंडियाल ते रोडे उधरले बने जशन बराड़ जी हरप्रीत बराड़ जी सेवा सिंह जी सिद्धू अडमेंटन शहर बैठे इन्हां मैचां दे नज़ारे तक रहे हैं नाल निर्मल सिंह जी कलेर साहब तुहानूं बहुत वड्डियां मुबारकां दे रहे हैं और अगला मैच कबड्डी का बहुत ही तकड़ा खेडिया जाना है दसी बाबा केड़ियां केड़ियां टीमां दा मुकाबला है कंडियाल ते रोडियां दा मैच है जी कंडियाल वर्सेस रोडे रोडियां दी टीम हो गई है पिंड वाली साइड ते कंडियाल दी टीम हो गई है छप्पर वाली साइड बहुत ही तकड़ा मैच दकांगे कबड्डी दा हाड़ आया होया जिले मोगे विच जिवें 7 तरीक नूं मनावे दा कबड्डी कप है 8 तरीक नूं मेरे पिंड उमरियाने दी धरती ते रौनकां लगदी है जिथे पहला असी खुला खाड़ा करवाना है बलकार नखीला ते मनिंदर गुलशन का जिहड़ा 9 बजे तो 12 बजे तक खाड़ा लगेगा उस तो बाद कबड्डी ओपन के मैच करवावांगे 31,000 ते 23,000 रुपया प्राइज है बैट ट्रेडर बैट या फिर टीवी दिते जाएंगे और 3 जिहड़े प्लेयर आ कबड्डी ओपन के बाहर के खेडणगे 8 तरीक जिहड़ी मेरे पिंड उमरियाने की है कबड्डी का मैच शुरू करा दिओ 9, 10, 11 ते 12 जिहड़ी तरीक लहारे ते कबड्डी कप की है चल भी नौजवाना पाक बड़ी लो सामने पिंडरां दी धरती दा हरजोत कहिंदे भी बागे प्राणियां दी कबड्डी कप ते बेस्ट धा भी रहा एलसीडी जीती है खिडारी ने लो सामने सरदार गुरजंट सिंह जी जूके वाले भी विशेष तौर ते पुज्जे होए ने पिछले दिन कहिंदे भी वधिया कबड्डी दा कप गवाया बागे प्राणियां दी धरती ते सुखे कंडियाल वाले नूं बहुत बहुत सिर दित्ता ओह भी मीर पुज्जा दा भी बहुत बहुत धन्नवाद है अगलियां मैच ते कबड्डियां बूटा उमरियां नहीं साडे बहुत सतिकार योग लखा जी आखदे है स्वर्गीय सरदार हरि सिंह जी उन्हां दी याद विच जिहड़ी पुरानी 70 किलो दी उन्हां नूं अज किट्टां दित्तियां जाणगियां
ਪਾ ਵੀ ਨਾਈਓ ਨਾ ਕਬੱਡੀ ਪਿੰਡ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦਾ ਪਿੰਡ ਹੈ, ਇੱਕ ਬੰਨੇ ਸੰਤ ਬਾਬਾ ਪਾਲਾ ਸਿੰਘ ਜੀ ਸੁੱਖੇ ਕੰਡਿਆਲ ਦਾ ਪਿੰਡ ਹੈ। ਨੌਜਵਾਨ ਰੋਪਿਆਂ ਦੀ ਧਰਤੀ, ਜਿਸ ਧਰਤੀ ਦੇ ਮੰਦਰ ਨੇ ਕਬੱਡੀ ਖੇਡੀ ਹੈ, ਜਿਸ ਧਰਤੀ ਦੇ ਗੋਪੀ ਨੇ ਕਬੱਡੀ ਖੇਡੀ ਹੈ, ਭਾਲੀ ਕੰਡਿਆਲ ਪਿੰਡ ਦੀ ਧਰਤੀ ਦਾ ਮੂਹਰੇ ਅੜ ਕੇ ਹੌਸਲਾ ਕਰਕੇ ਭੂਤਰਿਆ ਸਾਨ ਸਿੰਘਾਂ ਤੋਂ ਫੜ ਕੇ ਕਿਹੜਾ ਖਿਡਾਰੀ ਜ਼ਰੂਰਤ ਰੱਖਦਾ ਠੇਬੀ ਲਾ ਕੇ ਡੇਗਣ ਦਾ, ਗੱਭਰੂ ਪੁੱਤ ਪੰਜਾਬੀ ਰੱਖਦੇ ਹੌਸਲਾ ਕਬੱਡੀ ਖੇਡਣ ਦਾ ਸੈਂਟਰ ਲੈਣ ਹੈ। ਆਹ ਮੁੰਡੇ ਦਾ ਪਿੰਡ ਲੋਹਾਰਾ ਮੇਰੇ ਵੀਰੋ, ਜਿੱਥੇ 11 ਤੇ 12 ਤਰੀਕ ਨੂੰ ਅਕੈਡਮੀਆਂ ਦੇ ਓਪਨ ਦੇ ਮੈਚ ਹੋਣੇ ਆ, ਕਿ ਸਾਡਾ ਯਾਰ ਨਕੋਦਰ ਦੇ ਵਿੱਚ ਪੀਰ ਮਰਾਦਾ ਵਾਲਾ, ਚਿੰਤਾ ਭਗਤ ਵਟਾਵੇ ਚਿੰਤਾ ਬਾਬਾ ਰੁੜਕੇ ਵਾਲਾ, ਮਾਨਾ ਮੁਰਸ਼ਿਦ ਲੋਕਾਂ ਦਾ ਕਰ ਲੱਭਦਾ ਨਹੀਂ ਸਿਖਾਲਾ, ਕਿ ਮਰ ਜਾਣੇ ਨੂੰ ਮਾਨ ਬਖਸ਼ੀਏ ਲਾਡੀ ਸ਼ਾਹ ਇਹ ਕਹਿੰਦਾ, ਤੇਰੇ ਇਸ਼ਕ ਦਾ ਗਿੜਦਾ ਪੈਂਦਾ ਨੀ, ਤੇਰੇ ਇਸ਼ਕ ਦਾ ਗਿੜਦਾ ਪੈਂਦਾ। ਨਾਲ ਮੇਰੀ ਬੇਨਤੀ ਹੈ ਜੱਗਾ ਜਾੜਾ ਜੀ ਤੇ ਸੇਬੀ ਦਾਤਾ ਜੀ, ਕਿਰਪਾ ਕਰਕੇ ਉਹ ਗਰਾਊਂਡ ਦੇ ਵਿੱਚ ਪੁੱਜ ਜਾਣ। ਉਧਰਲੇ ਬੰਨੇ ਬਹੁਤ ਹੀ ਤਕੜਾ ਲੱਗਾ ਹੋਇਆ ਜੱਫਾ ਹੈ, ਕਿ ਐਸਾ ਸੀਨੇ ਨਾਲ ਲਾਇਆ ਕਿ ਦਸੱਲੀ ਹੋ ਗਈ, ਕਿ ਇਸ਼ਕੇ ਦੀ ਮਾਰੀ ਵੇ ਮੈਂ ਝੱਲੀ ਹੋ ਗਈ, ਰੋਗ ਲੱਗਿਆ ਅਵੱਲਾ ਮੈਂ ਅਵੱਲੀ ਹੋ ਗਈ। ਮੁੰਡੇ ਨੇ ਘੁੱਟ ਕਾ ਕੇ ਲਾਇਆ, ਬਹੁਤ ਹੀ ਸੋਹਣਾ ਜੱਫਾ ਲੱਗਾ। ਅਗਲੇ ਮੈਚ ਦੀਆਂ ਦੋਵੇਂ ਜਿਹੜੀਆਂ ਟੀਮਾਂ, ਮੈਂ ਬੇਨਤੀ ਕਰਾਂਗਾ ਭਲੂਰ ਵਰਸਜ ਬਘੇਲੇ ਵਾਲਾ ਪਿੰਡ ਹੈ, ਦੋਵੇਂ ਟੀਮਾਂ ਗਰਾਊਂਡ ਦੇ ਵਿੱਚ ਪੁੱਜਣਗੀਆਂ ਜੀ। ਕਦੇ ਮਾਰੇ ਟੋਬੀ ਆ ਨੌਜਵਾਨ ਗੱਭਰੂ, ਜਿਸ ਨੌਜਵਾਨ ਨੇ ਜੱਫਾ ਲਾਇਆ ਹੈ, ਗੇਲੂ ਕਹਿੰਦੇ ਆ ਬਾਗੇ ਬਰਨ ਦੇ ਕਬੱਡੀ ਕੱਪ ਦਾ ਬੈਸਟ ਯਾਫੀ ਡਿਕਲੇਅਰ ਕੀਤਾ ਗਿਆ, ਤੇ ਦੂਸਰੇ ਬੰਨੇ ਕਬੱਡੀ ਜੋਧੇ ਭਿੰਡਰਾਂ ਦੀ ਹੈ, ਕਿ ਭਿੰਡਰਾਂ ਦਾ ਸ਼ੀਰਾ ਕੌਡੀ ਜਦੋਂ ਪਾਉਂਦਾ ਸੀ ਲੈ ਕੇ ਪੁਆਇੰਟ, ਫਿਰ ਨੱਚਦਾ ਹੀ ਆਉਂਦਾ ਸੀ ਖੇਡ ਮੈਦਾਨ ਵਿੱਚ ਭਿੰਡਰਾਂ ਦੇ। ਮੁਖਤਿਆਰ ਸਿੰਘ ਦੀ ਗਿੱਲ ਗੇਲੂ ਦੇ ਲਈ ਬਹੁਤ ਵੱਡਾ ਮਾਣ ਭੇਜਦੇ ਹੈ। ਆ ਪੈਸੇ ਆਪਣੀ ਟੀਮ ਲੈ ਜਾਓ, ਮੈਨੂੰ ਕਿਸੇ ਖਿਡਾਰੀ ਨੇ ਦਰਸ਼ਕ ਨੇ ਪੈਸੇ ਨਹੀਂ ਫੜਾਉਣੇ, ਖਿਡਾਰੀਆਂ ਦੇ ਜਾਂ ਤਾਂ ਕਮੇਟੀ ਵਾਲਿਆਂ ਨੂੰ ਫੜਾਇਓ ਤੇ ਜਾਂ ਖਿਡਾਰੀਆਂ ਦੇ ਹੱਥਾਂ 'ਚ ਦਿਓ, ਆ ਪੈਸੇ ਫੜ ਲਓ ਜੀ ਕਿਰਪਾ ਕਰਕੇ। ਤੁਸੀਂ ਕਿਸੇ ਵੀ ਵੀਰ ਨੇ ਖਿਡਾਰੀ ਦੇ ਪੈਸੇ ਮੈਨੂੰ ਨਹੀਂ ਫੜਾਉਣੇ, ਹੱਥ ਬੰਨ ਕੇ ਬੇਨਤੀ ਹੈ। ਆ ਵੀ ਨੌਜਵਾਨਾਂ ਭਾਗ ਲਈ ਲਓ ਸਾਹਮਣੇ, ਇਸ ਸਮੇਂ ਰੋਡੇ ਪਿੰਡ ਵਾਲਾ ਗੱਭਰੂ ਕਬੱਡੀ ਕਬੱਡੀ ਕਰਦਾ ਹੋਇਆ ਹੈ, ਕਿ 20ਵੀਂ ਸਦੀ ਦੇ ਮਹਾਨ ਯੋਧੇ ਸੰਤ ਜਰਨੈਲ ਸਿੰਘ ਜੀ ਖਾਲਸਾ ਤਖਤਾਂ ਵਾਲਿਆਂ ਦੀ ਜੰਮਣ ਭੋਏ ਪਿੰਡ ਰੋਡੇ ਹੈ। ਲਓ ਸਾਹਮਣੇ ਜਿਹੜੇ ਪਿੰਡ ਦੇ ਗੋਪੀ ਵਰਗੇ, ਮੰਦਰ ਵਰਗੇ, ਬਾਜੇ ਵਰਗੇ ਪ੍ਰਸਿੱਧ ਖਿਡਾਰੀਆਂ ਦਾ ਨਗਰ ਹੈ। ਲਓ ਸਾਹਮਣੇ ਕੰਡਿਆਲ ਵਾਲਾ ਗੱਭਰੂ ਇਸ ਸਮੇਂ ਹਰਪ੍ਰੀਤ ਸਿੰਘ ਡੱਕਣ ਦੀਆਂ ਗੱਲਾਂ ਕਰਦਾ ਹੈ। ਲਓ ਸਾਹਮਣੇ ਇਸ ਸਮੇਂ ਲੱਗੀ ਹੋਈ ਕੈਂਚੀ ਸੁਣਦਾ ਹੈ ਕਿ ਜੋਡਾ ਤੇ ਪੁਆਇੰਟ ਕੰਡਿਆਲ ਦੀ ਟੀਮ ਦੇ ਖਾਤੇ ਵੀ ਜੁੜਦਾ ਹੋਇਆ। ਚੱਲ ਵੀ ਨੌਜਵਾਨਾਂ ਪਾ ਕਬੱਡੀ। ਲਓ ਸਾਹਮਣੇ ਫੱਕਰ ਬਾਬਾ ਦਾਮੂ ਸ਼ਾਹ ਜੀ ਦੀ ਪਾਵਨ ਤੇ ਪਵਿੱਤਰ ਧਰਤੀ ਲੋਹਾਰਾ ਪਿੰਡ ਹੈ। ਲਓ ਸਾਹਮਣੇ ਗੋਪੀ ਲੋਹਾਰੇ ਦੀ ਧਰਤੀ ਦਾ ਇਸ ਸਮੇਂ ਕਬੱਡੀ ਕਬੱਡੀ ਕਰਦਾ ਹੋਇਆ ਹੈ। ਔਰ ਲਓ ਸਾਹਮਣੇ ਰੋਡਿਆਂ ਵਾਲਾ ਗੱਭਰੂ ਇਸ ਸਮੇਂ ਮੂਹਰੇ ਹੋ ਕੇ ਡੱਕਣ ਦੀਆਂ ਗੱਲਾਂ। ਲਓ ਸਾਹਮਣੇ ਲਾਈਏ ਲੱਕ ਨੂੰ ਕਾਂਚੀ, ਵੇਖੋ ਕੀ ਬਣਦਾ ਹੈ, ਤੇ ਪੁਆਇੰਟ ਇਸ ਸਮੇਂ ਰੋਡਿਆਂ ਦੀ ਟੀਮ ਦੇ ਖਾਤੇ ਵੀ ਜੁੜਦਾ ਹੋਇਆ। ਚੱਲ ਵੀ ਨੌਜਵਾਨਾਂ ਪਾ ਕਬੱਡੀ। ਲਓ ਸਾਹਮਣੇ ਕਾਲਾ ਇਸ ਸਮੇਂ ਰੋਡਿਆਂ ਦੀ ਧਰਤੀ ਦਾ ਕਬੱਡੀ ਕਬੱਡੀ ਕਰਦਾ ਹੋਇਆ। ਲੋ ਭਲੂਰ ਦੀ ਟੀਮ ਜਿਹੜੀ ਪੁੱਜੀ ਹੋਈ ਹੈ, ਕਿਰਪਾ ਕਰਕੇ ਥੱਲੇ ਬੈਠ ਜਾਣ ਖਿਡਾਰੀ ਬਘੇਲਾ ਤੇ ਭਲੂਰ ਜੀ, ਗਿੰਦਰੀ ਥੱਲੇ ਬਹਿ ਜਾਓ ਕਿਰਪਾ ਕਰਕੇ। ਜੱਸੇ ਵੀਰ, ਦੇਖਣ ਵਾਲਿਆਂ ਨੂੰ ਬੜੀ ਦਿੱਕਤ ਆਉਂਦੀ ਹੈ, ਕਿਰਪਾ ਕਰਕੇ ਟੀਮਾਂ ਦੇ ਜਿਹੜੇ ਖਿਡਾਰੀ ਆ ਬਾਉਂਡਰੀਆਂ ਤੋਂ ਬਾਹਰ ਬੈਠ ਜਾਣ, ਜਿੰਨਾ ਚਿਰ ਮੈਚ ਚੱਲਦਾ ਹੈ ਕੋਈ ਵੀ ਖਿਡਾਰੀ, ਗੁਰਵਿੰਦਰ ਜੀ ਤੁਸੀਂ ਖੜੇ ਨਹੀਂ ਹੋਣਾ ਕਿਸੇ ਨੇ ਵੀ, ਕਿਉਂਕਿ ਸਾਰੇ ਵੀਰ ਰਜੇਵਿਆਂ ਨੂੰ ਰੱਦ ਕਰ ਪੁੱਜੇ ਹੋਏ ਅੱਜ ਇਸ ਧਰਤੀ ਤੇ। ਕਬੱਡੀ ਜਿਹੜੀ ਭਿੰਡਰਾਂ ਦੇ ਯੋਧੇ ਦੀ ਆ ਖੇਡ ਮੈਦਾਨ ਵਿੱਚ, ਨੌਜਵਾਨ ਦੇਖਦੇ ਵੀ ਕਿਹੜਾ ਕਿਰਪਾਲੇ ਸਾਧ ਵਾਂਗੂ ਗੁੱਟ ਦਾ ਪੀਰ ਬਣਦਾ ਹੈ। ਉਧਰਲੇ ਬੰਨੇ ਦਾਤੇ ਪਿੰਡ ਦਾ ਪੀਰੀ, ਨਾਲ ਰੰਡਿਆਲੇ ਦਾ ਭਿੰਦਰ ਤੇ ਭੈਣੀ ਵਾਲਾ ਫੌਜੀ ਖੇਡ ਮੈਦਾਨ ਵਿੱਚ ਇਹਨਾਂ ਬਤਾਰ ਆਫੀਸਰ ਲੱਗੇ ਹੋਏ ਨੇ। ਪਾ ਵੀ ਨੌਜਵਾਨਾਂ ਅਗਲੀ ਕਬੱਡੀ ਦੇਖਦੇ ਆ। 20ਵੀਂ ਸਦੀ ਦੇ ਜਰਨੈਲ ਕਹਿੰਦੇ ਵੀ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦਾ ਪਿੰਡ ਹੈ, ਪੂਰੀ ਦੁਨੀਆ ਵਿੱਚ ਮਸ਼ਹੂਰ ਹੈ, ਸਿੱਖ ਇਤਿਹਾਸ ਦੇ ਵਿੱਚ ਆਦਰ ਤੇ ਸਤਿਕਾਰ ਦੇ ਨਾਲ ਨਾਂ ਲਿਆ ਜਾਂਦਾ ਇਸ ਪਿੰਡ ਦਾ। ਤਾਂ ਚਾਰ ਜਾਫੀ ਕੰਡਿਆਲ ਦੀ ਧਰਤੀ ਦੇ ਹੈ, ਛਾਂਟ ਵਿੱਚ ਸਰੀਰ ਵਿੱਚ ਗੱਭਰੂ, ਸੋਚਦਾ ਵੀ ਮੈਂ ਕਿਸ ਨਾਜਾਂ ਨੂੰ ਹੱਥ ਲਾ, ਹਵਾ ਵਿੱਚ ਚੁੰਗੀਆਂ ਭਰਨੀਆਂ ਹੈ। ਲਓ ਚਾਰ ਜਿਹੜੇ ਜਾਫੀ ਪੂਰੇ ਤਿਆਰ ਬਰ ਤਿਆਰ ਖੜੇ ਨੇ, ਕੰਡਿਆਲ ਦੇ ਜਾਫੀਆਂ ਨੂੰ ਹੱਥ ਲਾਉਣਾ ਅਸਮਾਨ ਨੂੰ ਛੋਣ ਦੇ ਬਰਾਬਰ ਗੱਲ ਹੋ ਜਾਂਦੀ ਹੈ। ਪਾਓ ਨੌਜਵਾਨਾਂ ਪਾਲੇ ਜਲਾਲ ਪ੍ਰੀਏ ਵਾਂਗੂ ਚਾੜੀ ਹੋਈ ਪਾਗਲ, ਔਰ ਮੈਂ ਦੇਖਦਾ ਵੀ ਖੇਡ ਮੈਦਾਨ ਵਿੱਚ ਗੁੱਟ ਫੜ ਬੱਜੀ ਹੋਈ ਕੈਂਚੀ ਹੈ, ਕਿ ਗੁੱਟ ਫੜ ਬੱਜ ਜਾਵੇ ਜੇ ਕੈਂਚੀ ਜੜ ਹੋ ਜਾਵੇ, ਦਰਸ਼ਕ ਆਖਦੇ ਧਾਵੀ ਫੜ ਹੋ ਜਾਵੇ, ਥੜ ਹੋ ਜਾਵੇ। ਸਾਡੇ ਕੈਮਰੇ ਦੀ ਹੱਥ ਵਿੱਚ ਕਹਿ ਰਹੇ ਨੇ ਫ੍ਰੈਂਡ ਸਟੂਡੀਓ ਖੋਸੇ ਕੋਲੇ ਵਾਲੇ, ਲਓ ਸਾਹਮਣੇ ਭਿੰਡਰਾਂ ਦੀ ਧਰਤੀ ਦਾ ਹਰਜੋਤ, ਜਿੱਥੋਂ ਦੇ ਸ਼ੀਰੇ ਵਰਗੇ, ਕਿ ਭਿੰਡਰਾਂ ਦਾ ਸ਼ੀਰਾ ਲੋਕੋ ਕੌਡੀ ਜਨ ਪਾਈ। ਸ਼ੀਰਾ ਮੋਟਰਾਂ ਵਾਲਾ ਜੀ ਕੈਨੇਡਾ ਦੇ ਵਿੱਚ ਬੈਠੇ ਹੈ, ਲੋਹਾਰੇ ਦੇ ਗੋਪੀ ਨੂੰ ਬਹੁਤ ਵੱਡਾ ਮਾਣ ਰੱਖਦੇ ਹੈ, ਸਰਦਾਰ ਮੁਖਤਿਆਰ ਸਿੰਘ ਜੀ ਉਹ ਵੀ ਮਾਣ ਸਨਮਾਨ ਭੇਜਦੇ ਹੈ।
चल भी नौजवान पाग बढ़ी लो सामने रोड बहुत सरकार सरदार मुख्तियार सिंह जी बहुत वाला आदर सरकार भेजते हैं बोला तो खुश हो गए आप उन्हों का बहुत वाला धनवाद करते हैं सांवले जे रंग नौजवान की पाई हुई कबड्डी है लो पंडियाल के चार जाफी भाली कहते इस नौजवान खिडारी खिडारी लक फड़ के बजी हुई कैंची खेड मैदान जोर की खेड तकनीक की खेड है आ भी नौजवान लोहारा पिंड फकर बाबा दामू शाह की धरती है कि झोली भर दू मरादा नाल तेरी ते एक बारी वेख मंग के सचिया ओह मंगिया मरादा जिस और जिस स्थान के भरपूरिया होंगे उस पिंड वाला कबड्डी पाँदा हो लख 75 अकैडमिया का प्राइज है लख 75 कबड्डी ओपन का प्राइज है उधरले बने लोहारे दे गोपी की कबड्डी है रोडिया वाला तारियां मार दो एक बार दर्शक भीरो बहुत ही तगड़ा लगा होया जाफा खेड मैदान देख रहे जाफी नूं धावी ने बाहां विच जकड़ लिया जिवें शेर ने चुंगियां भर दे मिर्ग नूं पकड़ लिया दुनिया वेंदी हो पप्पा भार कबड्डी नूं कि जुगा जुगा तो करन पंजाबी प्यार कबड्डी नूं कि जुगा जुगा तो करन पंजाबी प्यार कबड्डी नूं प्यार है पंजाबियों का अज कोई कनेडा बैठा है कोई इंग्लैंड बैठा है कोई वख वख कंट्रियां दे विच उतरले बन्ने साडा वीर अवतार बरण लंघे वालियां भी तकदा इस मैचां नूं कि जिथे भी गए पंजाबी लै गए नाल कबड्डी नूं कि तांजो रुतबा मिले बेमिसाल कबड्डी नूं कि सब गेमां दी कहिए आ सरदार कबड्डी नूं जुगा जुगा तो करन पंजाबी प्यार कबड्डी नूं इक बन्ने गोरा निशोरा रंग है इक तारा वजदा वे रांझणा नूर महल दी मोरी चल व्याह करवाइए वे सोहणिया तू काला का गोरी एक बंदे गोरा निशोरा रंग है कंडियाल दे गभरू दा अगली कबड्डी पिंडरां दे जोधे दी लाओ सामने हरजोत पिंडरां दी धरती दा समय कबड्डी कबड्डी करता होया गभरू दा बोलिया होया तावा के घूम के मैं दुनिया सारी वेखनी के रोटी मिली ना पंजाब दे तंदूर वर्गी के लक मारनियां जुत्तियां तां बड़े पौंदे वेखे भी जुत्ती मिली ना कितों कसूर वर्गी के खेड प्रमोटर तां बड़े वेखे के गल बांधी नहीं जलंधर सिंह सिद्धू ते मेजर भलूर वर्गी के लंगे आणियां बेअंत तू भी लिखदा होवेगा के कलम लभणी नहीं राजू दादा होर वर्गी ते पॉइंट इस समय तावी दे खाते भी जुड़दा होया चल भी नौ ਟੋਡਿਆਂ ਦੀ ਧਰਤੀ ਦਾ ਸਮੇਂ ਕਾਲਾ ਕਬੱਡੀ ਕਬੱਡੀ ਕਰਦਾ ਹੋਇਆ ਲਓ ਵੀ ਪੋਰੇ ਬਣ ਬਣ ਨਿਕਲੇ ਹੱਟ ਬਗਾਨਾ ਖਾਈਏ ਜੇ ਵੱਧ ਜੇ ਕਿਲੋ ਖੂਨ ਮਾਰੇ ਨੂੰ ਹੱਸ ਬੁਲਾਈਏ ਜੇ ਬੰਦਿਆਂ ਵਿੱਚ ਹੋ ਜੇ ਬੇਇੱਜ਼ਤੀ ਜਿਉਂਦੇ ਮਰ ਜਾਈਦਾ ਕਿ ਪੈਂਦਾ ਪੂਰਾ ਮੁੱਲ ਵਿੱਚ ਗਰਾਉਂਡਾਂ ਦੇ ਮਿਹਨਤ ਲਾਈਦਾ ਅੱਜ ਲੱਗੀਆਂ ਹੋਈਆਂ ਮਿਹਨਤਾਂ ਦੇ ਮੁੱਲ ਅੱਜ ਇਹ ਖੋਸਾ ਕੋਲਾ ਦੀ ਪਾਵਨ ਤੇ ਪਵਿੱਤਰ ਧਰਤੀ ਹੈ ਜਿੱਥੇ ਸੰਤ ਬਾਬਾ ਫਤਿਹ ਸਿੰਘ ਦੀ ਪੂਰੀ ਅਪਾਰ ਕਿਰਪਾ ਹੈ ਅਗਲੀਆਂ ਨੈਤਿਕ ਬੜੀਆਂ ਬੂਟਾ ਉਮਰੀਆਂ ਨਹੀਂ ਸਾਡੇ ਬਹੁਤ ਸਤਿਕਾਰਯੋਗ ਨੇ ਸਰਦਾਰ ਸਿਕੰਦਰ ਸਿੰਘ ਜੀ ਸਰਪੰਚ ਸਾਹਿਬ ਨਿਰਮਲ ਸਿੰਘ ਜੀ ਕਲੇਰ ਸਾਹਿਬ ਜੋ ਪ੍ਰਧਾਨ ਹੈ ਇਸ ਕਲੱਬ ਦੇ ਨਾਲ ਸਾਡੇ ਸਤਨਾਮ ਸਿੰਘ ਜੀ ਤੂਰ ਸਾਹਿਬ ਜਸਵਿੰਦਰ ਸਿੰਘ ਜੀ ਸ਼ਿੰਦਾ ਜੀ ਰਾਜਵਿੰਦਰ ਰਾਜੂ ਜੀ ਫੌਜੀ ਕਲੇਰ ਸਾਹਿਬ ਬਲਤੇਜ ਸਿੰਘ ਜੀ ਗੁਰਪ੍ਰੀਤ ਜੀ ਗਿੱਲ ਸਾਹਿਬ ਹੈਪੀ ਜੀ ਬਲਵੰਤ ਜੀ ਕਰਨੈਲ ਜੀ ਪੰਚਾਇਤ ਮੈਂਬਰ ਨੇ ਜਿਨ੍ਹਾਂ ਨੇ ਬਹੁਤ ਵੱਡੇ ਆਦਰ ਸਤਿਕਾਰ ਇਸ ਕਬੱਡੀ ਜਗਤ ਨੂੰ ਬਖਸ਼ੇ ਹੈ ਚੱਲ ਵੀ ਨੌਜਵਾਨ ਗੋਲ ਜਿਹਾ ਦਾਇਰਾ ਤੇ ਪੰਜਾਬੀ ਜਿਹੜੇ ਰੰਗ ਬਰੰਗੀਆਂ ਦਸਤਾਰਾਂ ਵਿੱਚ ਖੜੇ ਨਜ਼ਰੀ ਆਉਂਦੇ ਨੇ ਕਾਢੀ ਅਤੇ ਗਿੱਧਾ ਯਾਰ ਰੰਗਲੇ ਪੰਜਾਬ ਦਾ ਪਾਣੀਆਂ ਚੋਂ ਪਾਣੀ ਕਹਿੰਦੇ ਰਾਵੀ ਤੇ ਝਨਾਵ ਦਾ ਪਾਣੀਆਂ ਚੋਂ ਪਾਣੀ ਕਹਿੰਦੇ ਰਾਵੀ ਤੇ ਝਨਾਵ ਦਾ ਕਬੱਡੀ ਜਿਹੜੀ ਕਹਿੰਦੇ ਵੀ ਨੌਜਵਾਨ ਰੋਡਿਆਂ ਦੀ ਧਰਤੀ ਦੋ ਦੋ ਕਬੱਡੀ ਦੇ ਕੱਪ ਜਿਹੜੇ ਆਏ ਸਾਲ ਰੋਡਿਆਂ ਦੀ ਧਰਤੀ ਤੇ ਕਰਵਾਏ ਜਾਂਦੇ ਹੈ ਤਾਂ ਖੇਡ ਮੈਦਾਨ ਵਿੱਚ ਕੰਡਿਆਲ ਪਿੰਡ ਦੀ ਧਰਤੀ ਦਾ ਬੜਾ ਚੀੜਾ ਜਾਫੀ ਬਣਨਾ ਚਾਹੁੰਦਾ ਹੈ ਨੌਜਵਾਨ ਗੱਭਰੂ ਉਧਰਲੇ ਬੰਨੇ ਦੇਖਦੇ ਵੀ ਬਾਜ ਵਾਂਗੂ ਨੌਜਵਾਨ ਉਡਾਰੀ ਮਾਰਦਾ ਹੈ ਤੇ ਪਰ ਕਹਿੰਦੇ ਵੀ ਨੌਜਵਾਨ ਐਨ ਡੀ ਦੇ ਵਿਚਕਾਰ ਧੱਕੇ ਮਾਰ ਕਹਿੰਦੇ ਵੀ ਦਲਾਨੋਂ ਬਾਹਰ ਕੱਢਣ ਵਾਲੀ ਗੱਲ ਕਰ ਦਿੱਤੀ ਹੈ ਮਾੜੇ ਜੋਰ ਵਾਲੇ ਨੂੰ ਤਕੜੇ ਜਾਫੀ ਢਾ ਹੀ ਜਾਂਦੇ ਨੇ ਤੇਜ਼ ਨਿਗਾਹ ਹੁੰਦੀ ਆ ਤਾਂ ਵਰਗੀ ਜਿਨ੍ਹਾਂ ਧਾਵੀਆਂ ਦੀ ਕਿ ਪਤਾ ਨਹੀਂ ਲੱਗਦਾ ਕਿਹੜੇ ਮੌਕੇ ਹੱਥੋਂ ਲਾ ਹੀ ਜਾਂਦੇ ਨੇ ਲੰਘੇ ਆਣੀਆਂ ਯੋਧਿਆਂ ਵੇ ਦਿਨ ਚਾਰ ਜਵਾਨੀ ਦੇ ਜਿਹੜੇ ਸਾਂਭ ਲੈਂਦੇ ਉਹ ਗੱਭਰੂ ਸ਼ਾਹ ਹੀ ਜਾਂਦੇ ਆ ਯੋਧਾ ਪਿੰਡਰਾਂ ਦੀ ਧਰਤੀ ਦਾ ਕਬੱਡੀ ਪਾਹਾਂ ਦੇ ਵੱਲ ਪਰਦਾ ਹੋਇਆ ਚੱਲ ਵੀ ਨੌਜਵਾਨਾਂ ਪਾ ਕਬੱਡੀ ਲਓ ਸਾਹਮਣੇ ਇਸ ਸਮੇਂ ਰੋਡਿਆਂ ਦੀ ਧਰਤੀ ਦਾ ਗੱਭਰੂ ਕਬੱਡੀ लाओ सामने रोडिया की धरती का समय गभरू कबड्डी कबड्डी करता हुआ है कि डब विच होवे पिस्टल ते दुश्मन कोल डरिए ना कि बनना होवे शेर ते रीस गिदड़ा दी करिए ना कि रेडर बन जा जा बन जा जाती ते जो तेरा दिल कहिंदा है ते यार किसी का दिल ना तोड़ी ते रब दिलां विच रहिंदा है कि यार किसी का दिल ना तोड़ी रब दिलां विच रहिंदा है
चल भी नौजवाना पा कबड्डी लो सामने हरजोत पिंडर की धरती का अजकल भी कनियाल का पुत बन के खेलता है लो सामने चार जापी लाभा इस समय रोडिया की धरती का सामूहे होके डकन दया गल करता होया कि पिंडे ने सान देखे सारा जग बई के मार मार तौला कदन के अग बई कि कौन किने पानी बिच अज पता जाना लग बई अज कौन किने के पानी दे बिच अज पता लग जाना है चल भी नौजवाना पा कबड्डी लो सामने रोडिया वाला गभरू फिर इस समय कबड्डी कबड्डी करता होया हेलो इस नगर के उपर बड़ी अपार कृपा है संत महापुरशां दी इस नगर की जिहड़ी पंचायत है वह भी सर्वसंमति नाल बनी है और अज इस टूरनामेंट क्लब के वलों जिहड़ा सन्मान हैलो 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 ਸਾਡੇ ਸਰਕਾਰ ਯੁਗ ਨੇ ਸਰਦਾਰ ਠਾਣਾ ਸਿੰਘ ਦੀ ਸਾਬਕਾ ਸਰਪੰਚ ਕੈਨੇਡਾ ਬਾਬੇ ਪਾਣੀ ਵਾਲੇ ਲਈ 100 ਰੁਪਏ ਦਾ ਆਦਰ ਸਤਿਕਾਰ ਭੇਜਦੇ ਹੈ ਔਰ ਅਸੀਂ ਧੰਨਵਾਦ ਕਰਦੇ ਹਾਂ ਸਮੁੱਚੀ ਇਸ ਨਗਰੀ ਗ੍ਰਾਮ ਪੰਚਾਇਤ ਦਾ ਜਿਨ੍ਹਾਂ ਵੱਲੋਂ ਇਸ ਪਿੰਡ ਦੇ ਵਿੱਚ ਇੱਕ ਬਹੁਤ ਵੱਡੀ ਸਹੂਲਤ ਹੈ ਜਿਹੜੀ ਉਹ ਸਾਡੇ ਗਰੀਬ ਪਰਿਵਾਰਾਂ ਲਈ ਹੈ ਕਿਉਂਕਿ ਇੱਕ ਮੈਰ ਜਿਹੜਾ ਪੈਲਸ ਬਣ ਜਾ ਰਿਹਾ ਵਿੱਚ ਉਹ ਸਾਡੀ ਪੰਚਾਇਤ ਦੀ ਸਹਿਮਤੀ ਵੀ ਹੋ ਚੁੱਕੀ ਹੈ ਔਰ ਉਹ ਜਿਹੜੀ ਜਗ੍ਹਾ ਦਾ ਵੀ ਐਲਾਨ ਕਰ ਦਿੱਤਾ ਜਾਣਾ ਵੀ ਕਿੱਥੇ ਉਹ ਪੈਲਸ ਬਣਨਾ ਹੈ ਔਰ ਉਸ ਪੈਲਸ ਲਈ ਬਹੁਤ ਵੱਡੇ ਜਿਹੜੇ ਯੋਗਦਾਨ ਹੈ ਸਾਡੇ ਸਰਦਾਰ ਬਲਵਿੰਦਰ ਸਿੰਘ ਜੀ ਸਾਬਕਾ ਸਰਪੰਚ ਜਿਨ੍ਹਾਂ ਨੇ 50,000 ਰੁਪਏ ਦਾ ਵੱਡਾ ਯੋਗਦਾਨ ਪਾਇਆ ਹੈ ਸਰਦਾਰ ਸੁਖਮੰਦਰ ਸਿੰਘ ਜੀ ਸਰਪੰਚ ਉਹਨਾਂ ਵੱਲੋਂ ਵੀ 50,000 ਰੁਪਇਆ ਸਰਦਾਰ ਹਰਪਾਲ ਸਿੰਘ ਜੀ ਕੈਨੇਡਾ ਉਹਨਾਂ ਵੱਲੋਂ ਵੀ 50,000 ਰੁਪਇਆ ਥਾਣਾ ਸਿੰਘ ਜੀ ਸਾਬਕਾ ਸਰਪੰਚ ਕੈਨੇਡਾ ਦੇ ਨਾਲ ਸਾਡੇ ਬਲਵੰਤ ਸਿੰਘ ਜੀ ਬੰਤਾ ਉਹਨਾਂ ਵੱਲੋਂ ਵੀ ਬਹੁਤ ਵੱਡੇ ਯੋਗਦਾਨ ਇਸ ਸ਼ਲਾਘਾਯੋਗ ਕੰਮ ਦੇ ਲਈ ਹੈ ਅੱਜ ਔਰ ਸਰਦਾਰ ਨਿਰਮਲ ਸਿੰਘ ਜੀ ਕਲੇਰ ਸਾਹਿਬ ਉਹਨਾਂ ਵੱਲੋਂ ਵੀ 50,000 ਰੁਪਇਆ ਇਸ ਸ਼ਲਾਘਾਯੋਗ ਉੱਦਮ ਦੇ ਲਈ ਹੋਵੇਗਾ ਸਮੁੱਚੇ ਟੂਰਨਾਮੈਂਟ ਕਲੱਬ ਦੇ ਵੱਲੋਂ ਅੱਜ ਸਮੁੱਚੀ ਗ੍ਰਾਮ ਪੰਚਾਇਤ ਨੂੰ ਇਸ ਧਰਤੀ ਤੇ ਸਨਮਾਨਿਤ ਵੀ ਕੀਤਾ ਜਾਵੇਗਾ ਕੰਡਿਆਲ ਦੀ ਜਿਹੜੀ ਟੀਮ ਆ ਉਹ ਜਿੱਤ ਚੁੱਕੀ ਹੈ ਇੱਕ ਵਾਰੀ ਸ਼ਲਾਘਾਯੋਗ ਕਦਮ ਲਈ ਜਿਹੜਾ ਖੋਸੇ ਕੋਟਲੇ ਵਾਲੇ ਤੁਸੀਂ ਜ਼ੋਰਦਾਰ ਤਾੜੀ ਮਾਰ ਲਓ ਤੁਹਾਡੇ ਪਿੰਡ ਜਿਹੜਾ ਪੈਲਸ ਬਣ ਜਾ ਰਿਹਾ ਹੈ ਜ਼ੋਰਦਾਰ ਮਾਰ ਦਿਓ ਤਾੜੀ ਇੱਕ ਵਾਰੀ ਇਹ ਬਹੁਤ ਵੱਡਾ ਮਾਣ ਹੈ ਪਿੰਡ ਲਈ ਔਰ ਇਸ ਤੋਂ ਪਤਾ ਲੱਗਦਾ ਵੀ ਇਸ ਨਗਰ ਦੇ ਜਿਹੜੇ ਸਰਪੰਚ ਸਾਹਿਬ ਆ ਸਮੁੱਚੀ ਗ੍ਰਾਮ ਪੰਚਾਇਤ ਹੈ ਬਹੁਤ ਵੀਰ ਹੈ ਗੱਬਰ ਜੀ ਸਿੱਟ ਕਰ ਲਓ ਇਹਨੂੰ ਦੋਵੇਂ ਟੀਮਾਂ ਉੱਪਰ ਦੀਆਂ ਜਿੰਨੇ ਵੀ ਰੈਫਰੀ ਇੱਥੇ ਪੁੱਜੇ ਆ ਸਾਰੇ ਗਰਾਊਂਡ 'ਚ ਆ ਜਾਣ ਜੀ ਸਾਰੇ ਵੀਰ ਗਰਾਊਂਡ ਦੇ ਵਿੱਚ ਆ ਜਾਣ ਸਾਡੇ ਨੇਤਰਪਾਲ ਸਿੰਘ ਜੀ ਪਟਵਾਰੀ ਸਾਹਿਬ ਉਹਨਾਂ ਨੇ ਵੀ 500 ਰੁਪਏ ਦੀ ਮੈਕ ਸਹਾਇਤਾ ਇਸ ਕਬੱਡੀ ਟੂਰਨਾਮੈਂਟ ਦੇ ਲਈ ਦਿੱਤੀ ਅਸੀਂ ਉਹਨਾਂ ਦਾ ਵੀ ਬਹੁਤ ਵੱਡਾ ਧੰਨਵਾਦ ਕਰਦੇ ਹਾਂ ਬਾਈ ਸੁੱਖਾ ਕੰਡਿਆਲ ਜਿੱਥੇ ਹੀ ਵਾਸ ਹੁੰਦਾ ਉਹ ਆਵੇ ਗਰਾਊਂਡ ਤੇ ਸੁੱਖਾ ਕੰਡਿਆਲ ਔਰ ਅਸੀਂ ਧੰਨਵਾਦ ਕਰਦੇ ਹਾਂ ਔਰ ਸਾਡੀ 25 ਸਾਲਾਂ ਦੇ ਜਿਹੜਾ ਰਿਕਾਰਡ ਤੋੜਿਆ ਇਸ ਨਗਰ ਦੀ ਸਮੁੱਚੀ ਗ੍ਰਾਮ ਪੰਚਾਇਤ ਨੇ ਨਿਰਮਲ ਸਿੰਘ ਜੀ ਕਲੇਰ ਸਾਹਿਬ ਆਖਦੇ ਹੈ ਵੀ ਉਹਨਾਂ ਨੂੰ ਮਾਇਕ ਦੇ ਉੱਪਰੋਂ ਸਤਿਕਾਰ ਦਿੱਤਾ ਜਾਵੇ ਸਾਡੇ ਬਹੁਤ ਸਤਿਕਾਰਯੋਗ ਨੇ ਜਿੰਨੀਆਂ ਵੀ ਪਿੰਡ ਦੀਆਂ ਗਲੀਆਂ ਨਾਲੀਆਂ ਹੈ ਔਰ ਜਿਮ ਹੈ ਬੜੀਆਂ ਸਹੂਲਤਾਂ ਇਸ ਪਿੰਡ ਦੇ ਵਿੱਚ ਹੈ ਉਹ ਸਾਰੀਆਂ ਦੇਖਣ ਨੂੰ ਮਿਲਦੀਆਂ ਹੈ ਔਰ ਕਹਿੰਦੇ ਵੀ ਜਿਵੇਂ ਜੰਡੀ ਪਿੰਡ ਮੈਂ ਤਹਿਸੀਲ ਜਗਰਾਉਂ ਦਾ ਦੇਖਿਆ ਉਹੋ ਜਿਹਾ ਪਿੰਡ ਬਣ ਜਾ ਰਿਹਾ ਕਿਉਂਕਿ ਰੋਡ ਦੇ ਉੱਪਰ ਦਰਖਤ ਵੀ ਲੱਗ ਚੁੱਕੇ ਜਿਮ ਵੀ ਗੱਬਰ ਸਾਹਿਬ ਜੀ ਥੋੜੀ ਆਵਾਜ਼ ਘੱਟ ਕਰਦੀ ਇਹਨੂੰ ਸੈੱਟ ਕਰ ਦਿਓ ਬਹੁਤ ਮਿਹਰਬਾਨੀ ਹੈ ਅੱਜ ਜਿਸ ਵੀਰਾਂ ਦੇ ਸਨਮਾਨ ਹੋਣੇ ਹੈ ਸਰਦਾਰ ਸੁਖਮੰਦਰ ਸਿੰਘ ਜੀ ਸਰਪੰਚ ਸਰਦਾਰ ਰਿਸ਼ਪਾਲ ਸਿੰਘ ਜੀ ਮੈਂਬਰ ਪੰਚਾਇਤ ਰਾਜ ਸਿੰਘ ਜੀ ਮੈਂਬਰ ਪੰਚਾਇਤ ਗੁਰਜੰਟ ਸਿੰਘ ਜੀ ਮੈਂਬਰ ਪੰਚਾਇਤ ਗੁਰਪ੍ਰੀਤ ਕੌਰ ਜੀ ਮੈਂਬਰ ਪੰਚਾਇਤ ਦੇ ਨਾਲ ਸਤਿਕਾਰਯੋਗ ਹੈ ਗੱਬਰ ਜੀ ਕਿਰਪਾ ਕਰਕੇ ਜੀ ਜਾਂ ਬੈਟਰੀ ਚੇਂਜ ਕਰ ਦਿਓ ਜਾਂ ਇਹਨੂੰ ਸੈੱਟ ਕਰ ਦਿਓ ਜੀ ਔਰ ਇਹ ਜਿਹੜੇ ਸਨਮਾਨ ਹੈ ਇਹਦੀ ਇੱਕੋ ਕਢਾ ਦਿਓ ਜੀ ਥੋੜੀ ਗੱਬਰ ਜੀ ਬਹੁਤ ਮਿਹਰਬਾਨੀ ਹੈ ਔਰ ਸਾਡੇ ਸਤਿਕਾਰਯੋਗ ਨੇ ਲਖਵਿੰਦਰ ਕੌਰ ਜੀ ਜੋ ਪੰਚਾਇਤ ਮੈਂਬਰ ਹੈ ਸੇਵਕ ਸਿੰਘ ਜੀ ਪੰਚਾਇਤ ਮੈਂਬਰ ਜਸਵੀਰ ਕੌਰ ਜੀ ਮੈਂਬਰ ਪੰਚਾਇਤ ਤੇ ਪਟਵਾਰੀ ਨੇਤਰਪਾਲ ਜੀ ਕਾਨੂੰਗੁਰ ਰਿਟਾਇਰ ਤ੍ਰਿਲੋਕ ਸਿੰਘ ਜੀ ਪ੍ਰਿੰਸੀਪਲ ਸਰਕਾਰੀ ਸੈਕੰਡਰੀ ਸਕੂਲ ਲੜਕੀਆਂ ਖੋਸਾ ਕੋਟਲਾ ਹੈਡਮਾਸਟਰ ਘਟਾ ਦਿਓ ਜੀ ਇੱਕੋ ਦੀ ਗੱਬਰ ਸਾਹਿਬ
और साढ़े सरकार जो है एडवांस्ड प्राइमरी स्कूल खोसा कोटला डॉक्टर रविंद्र सिंह जी पशु हस्पताल खोसा कोटला इन्हों अज सन्मान किया जाना है जिन्होंने 25 साल का जो रिकॉर्ड तोड़िया है बहुत वाला विकास जो पिंड का किया हो बना दो कबर जी की और कबड्डी का दूसरे राउंड का पहला मुकाबला इस खेड मैदान इकबाल सिंह जी खोसा जो एन जी के प्रधान ने उन्होंने वालों भी बहुत वाला 50,000 रुपया कबड्डी का मैच बहुत तकड़ा है बघेले की जी टीम है वो बिल्कुल कह लिए भी खेतों वाली साइड है दूसरे बन्ने जी टीम है होर सेट कर दो ज्ञानी जी को यदि इको बाली है इनू टका दो आ गबरू देख लो बन्ने जसविंदर भल्ला जी विशेष तौर पर पुजे हुए जनेर वाले आप भी धनवाद करते हैं आ गबरू मैं देखता भी खेड मैदान बघेला पिंड है नौजवान गबरू दूसरे बन्ने टकांगे भी कबड्डी खेड मैदान अगले मैच दी जिहड़ियां टीमां है वह भी खेड मैदान कृपा करके पुज जाण पिंडर दे जनेर जी पिंडर दे जनेर दी टीमां अगले मैच के लिए तैयार हो जाण बहुत ही वड्डा धन्नवाद है दा सामने जसा डगरू की धरती का कबड्डी पाता हुआ खेड मैदान कि बुग्गी पुरी आ शीरा यार आंदा बुकदा ते गगड़े का जस नहीं किसी को रुकता बेनती है जी सुखा कड़ियाल भी दूसरा मैच लै लवे कृपा करके सुखा कड़ियाल मेरी आवाज में जिते सुनता है वो दूसरा जिहड़ा मैच है वह लै लवे कबड्डी का बहुत ही तकड़ा मैच आप टकांगे खेड मैदान वरे पिंड इस खिलाड़ी का गुरविंदर आखते लोग इस नौजवान खिलाड़ी उधरले बन्ने पिंडर की जी पूरी टीम है खेड मैदान के वल बढ़ती जा रही है जिस नौजवान ने मौके में सब तो तकड़ा गुट फड़िया और पिंडर का राजू विशेष तौर पर पुज चुका है खेड मैदान आप उस वीर का भी धन्यवाद करांगे और टीम जी एक बन्ने होके बह जाए ताकि देखने वाले वीर को कोई दिक्कत ना आए जिवें कहिंदे भी बागियां का दुल्ला कौडी पाउंदा है जिवें धालीवाल बेद का बाना कौडी पाउंदा है जिवें काले संघ का ताजा कौडी पाउंदा है उस तरह का स्पैर आस मुंडे नौजवान गभरू का है हल्का जिहा हाथ ला खाली घोड़ी हिणकदी उत्ते ना दींदा वीर कि भैन उड़ीका करे मिल जाए कौन बनावे तीर धर्म कोटिया लखा भी पुजा होया है उधरले बन्ने जिस नौजवान की कौडी के हरजीत की झलक पैंदी है जोगे वाली आ गगन भी विशेष तौर पर पुजा होया है अपनी टीम के नाल कलवंत कोच जी लाओ जिहड़ी कबड्डी तकी है खेड मैदान एन सेंटर लाइन के उपर मुकाबला उधरले बन्ने भिंडर का जागा फैसला करता होया भी पॉइंट जिहड़ा बघेले की टीम के हिस्से जुड़ चुका है जनेर के पिंडर की टीम जी पुज चुकी है ग्राउंड उधरले बने सोना ढाली भी पुज चुका है नाल कहिंदे भी साढ़े सरकार जो खिलाड़ियों का असीं धन्नवाद करांगे बहुत ही तकड़ा मैच कबड्डी का लगना है एक बन्ने पिंडर के दूसरे बन्ने रजी वाली की टीम है उधरले बन्ने वह भी वीर विशेष तौर पर पुज चुके हैं दर्शक वीर उधरले बन्ने मूव से जी ग्राउंड पहुंचती कर दी जाए बड़ी मेहरबानी है कबड्डी का मैच टकांगे दोवें जिहड़ियां टीमां जिले मोगे दियां मशहूर टीमां ने जिस पिंड का नाम जिहड़ा कबड्डी जगत विच आदर सत्कार नाल लिया जांदा है साडे गगन जी बहुत सत्कारयोग है पंजाब लाइव नंबर 1 दे जरिए तुसीं तकदे हो कबड्डी नूं उधरले बन्ने खेड मैदान विच और बहुत ही तकड़ा मैच है पंजाब की धरती उत्ते तकदे कबड्डी दे नजारे नित नित उत्ते बैठे प्रवासी वीर सारे आखदे ने शाबाश है सारे जिहड़े मोटरसाइकल स्टेज दे सजे हाथ लगे है वह कृपा करके मेरी बेनती है भी मोटरसाइकिल पासे कर ले जा हाथ बन बेनती है हाथ बन बेनती है जिन्हें जिन्हें वीर मोटरसाइकिल रास्ते विच लगे है कृपा करके मोटरसाइकिल पासे कर ले जा उधरले बन्ने धूड़ा पड़ते फिरते खिलाड़ी सोने घाली बह जा मेरी बेनती है पिंडर वाले थले बैठ जाओ जिन्हें चेहरे मैच चल रहा उन्हें चर तुम इधर उधर दौड़ना नहीं
कृपा करके थले बह जाओ दो मिनट खेड मैदान एक जलालपुरिया देखा मैं यहोजे स्टाइल में गभरू से जाके भी सोना ढाली उधरले बने भज खिलाड़ी का पट भरता है आ नौजवान भी गभरू देखते भी चट्टान वांगू डटिया पिया खेड मैदान पट्टां विच जान होवे डालियां ते मान होवे गभरू पंजाब का भी खड़ा छाती तान होवे सीने विच दिल कहिंदे शेर तो महान होवे शेर तो महान हो बहुत वाला मान है अगली कबड्डी डगरू पिंड इस खिलाड़ी का डगरू की धरती का कबड्डी पांच लिप लिया होया खेड मैदान और साडे सरकार जो है बिंदर प्रधान जी मनावा अपने पूरे क्लब ना पुजे हुए है छे ते सात जिहड़ी तरीक है मनावे दी कबड्डी कप दी है साडे दे रहे ने बहुत वड्डा आदर सरदार बलविंदर सिंह जी बीडीओ साहब जागा मनावा जी आपां उहनां दा भी धन्नवाद करांगे जिन्हां ने बहुत वड्डे आदर सत्कार दस लई देणे है सत तरीक जिहड़ी मनावे दी कबड्डी कप दी है छे ते सत जिथे 51 ते 41,000 रुपया बैट रेट बैठी आदि नूं फ्रिजां दित्तियां जाणगियां क्योंकि कबड्डी विच हुण क्रेज हो गया पहला लोकी टीवी लैंदे सन हुण फ्रिजां एलसीडीआं दा क्रेज हो गया है रिवाज जा चल पैंदा है पहला कहिंदे वी ओह बंदा टीवी लैंदा सी जां जिहदी कणक वाली हुंदी सी जां कोई पैसा हुंदा सी हुण तां कबड्डी दे खिडारियां नूं टीवी ते एलसीडीआं मोटरसाइकल दित्ते जांदे है खेड मैदान विच आओ गभरू उडरे बाज वांगू उड़ारी भरी है चल भी गुरविंदरा नौजवाना पा कबड्डी तू की जाने की तैनू मंदी बैठे है चाह कन्निया ना प्यार तेरा बंद बैठे है कबड्डी का प्यार हरे खेड प्रेमी करता है पंजाबियों के ढिडो जाई कबड्डी है लोकी मां खेड कहते हैं कोई पिता पुरखी खेड कहता है विरसे विच मिली हुई मां खेड कबड्डी है जिथे भी जान पंजाबी अपना पंजाब वसाउंदे ने हक सच की करन कमाई नाम गुरां दा ध्याउंदे ने जिदा महकण फुल गुलाबी यारो दिल अपना पंजाबी अणखना चाहते ने अणखना चाहते ने अणखना जान वाली एक काम है कबड्डी के खेड मैदान गुरुआ पीर ऋषिया मुनिया की धरती है कि जिथे वजे वाले हुए पलवान भी सारे जग चुची है पंजाबियों की शान भी पैंदियां कबड्डियां ते हुंदे घोर मित्रो नहीं रंगले पंजाब जिहा होर मित्रो नहीं रंगले पंजाब जिहा होर मित्रो उधरले बन्ने मैं देखदा है गिदड़बिड़ी दे पिंडे वांगू झपटा मारदा गभरू पर उधरले बन्ने डगरू पिंड दा जस्सा एक गगड़े वाला दुनिया दा मशहूर खिडारी है एक सिद्धमा दोनां दी धरती दा जस्सा जिहड़ा कहिंदे वी कनेडा दे खेड मनांदा धारी डिक्लेयर कीता गया एक बार नहीं दो तीन बार उस नौजवान दे चर्चे होए टोरंटो दे वर्ल्ड कबड्डी कप विच ते 10 वी जोड़ा भिंडरा पिंड वाला ਸੇਗਾ ਵੀ ਪੁਆਇੰਟ ਜਿਹੜਾ ਬਾਉਂਡਰੀ ਲਾਈਨ ਦੇ ਉੱਪਰ ਮੁਕਾਬਲਾ ਹੋਇਆ ਹੈ ਕਿ ਵੀਜੇ ਦੀ ਨਾ ਲੋੜ ਪਵੇ ਕਿਸੇ ਇਨਸਾਨ ਨੂੰ ਮੱਖਣ ਬਰਾੜ ਲੋਚੇ ਪੰਜਾ ਸਾਹਿਬ ਜਾਣ ਨੂੰ ਕਿ ਵਸਦਾ ਕੈਨੇਡਾ ਪਿੰਡ ਮੰਨ ਕੇ ਆ ਭੌਰ ਦਾ ਕਰੀ ਕਿਤੇ ਮੇਲ ਮੌਲਾ ਦਿੱਲੀ ਤੇ ਲਾਹੌਰ ਦਾ ਨਿੰਮਾ ਜਾਲ ਜੀ ਮਹਿੰਦਰ ਸਿੰਘ ਜੀ ਪ੍ਰਧਾਨ ਧੱਲੇ ਕੇ ਉਹ ਵੀ ਵਿਸ਼ੇ ਤੌਰ ਤੇ ਸਾਡੇ ਦਰਮਿਆਨ ਪੁੱਜੇ ਹੋਏ ਹੈ ਆਪਾਂ ਉਹਨਾਂ ਦਾ ਵੀ ਬਹੁਤ ਵੱਡਾ ਧੰਨਵਾਦ ਕਰਦੇ ਹਾਂ ਜਿਵੇਂ ਜਿਵੇਂ ਮਾਨਯੋਗ ਸ਼ਖਸੀ ਤਾਂ ਪੁੱਜ ਰਹੀ ਹੈ ਉਧਰਲੇ ਬੰਨੇ ਲਖਵੀਰ ਸਿੰਘ ਜੀ ਲੱਖਾ ਸਿੰਘਪੁਰਾ ਮੋਨਾ ਨੂੰ ਵੀ ਵਿਸ਼ੇ ਤੌਰ ਤੇ ਪ੍ਰਧਾਨ ਜੀ ਪੁੱਜੇ ਹੋਏ ਹੈ ਆਪਾਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਨੌਜਵਾਨ ਕਲਹਿਰੀ ਮੋਰ ਵਾਂਗੂ ਝੁੱਕ ਕਬੱਡੀ ਪਾਉਂਦਾ ਹੋਇਆ ਕਿ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ ਕਬੱਡੀ ਮੜਕਾ ਨਾ ਪਾਈ ਆ ਨੌਜਵਾਨ ਗਭਰੂ ਨੇ ਬਹਿ ਜਾਓ ਮੇਰੀ ਬੇਨਤੀ ਆ ਭਿੰਡਰ हेलो ਪਿੰਡਰ ਤੇ ਜਨੇਰ ਦੀ ਜਿਹੜੀ ਟੀਮ ਹੈ ਬਹੁਤ ਵਧੀਆ ਟੀਮ ਹੈ ਪੰਜਾਬ ਦੀ ਕਹਿੰਦੇ ਵੀ ਸਿਰ ਕੱਢਵੀਂ ਟੀਮ ਹੈ ਖੇਡ ਮੈਦਾਨ ਵਿੱਚ ਦੇਖੀਏ ਲਾਈਟਾਂ ਦਾ ਪ੍ਰਬੰਧ ਹੈ ਤੁਹਾਨੂੰ ਪਤਾ ਹੈ ਜਿੱਥੇ ਤੂੰ ਨਹੀਂ ਹੁੰਦਾ ਉੱਥੇ ਗੋਲ ਜੇ ਦਾਇਰੇ ਦੇ ਉੱਪਰ ਝੰਡੇ ਸੋਹਣੇ ਲੱਗੇ ਢੋਲ ਉੱਤੇ ਡੱਗੇ ਕਹਿੰਦੇ ਪਿਆਰ ਨਾਲ ਵੱਜੇ ਸਾਰੇ ਕੰਮ ਕਰ ਛੱਡਦੇ ਖਿਡਾਰੀਆਂ ਦੇ ਹੌਸਲੇ ਲਈ ਤਾੜੀਆਂ ਵਜਾਉਂਦੇ ਵੇਖਦੇ ਕਬੱਡੀ ਯਾਰੋ ਬੈਠ ਖੜ ਕੇ ਇਹ ਕਬੱਡੀ ਦਾ ਜਨੂਨ ਹੁਣ ਬੋਲਦਾ ਪੰਜਾਬੀਆਂ ਦੇ ਸਿਰ ਚੜ੍ਹ ਕੇ ਕਬੱਡੀ ਦਾ ਜਨੂਨ ਹੈ ਸਿਰ ਚੜ੍ਹ ਬੋਲਦਾ ਪੰਜਾਬੀਆਂ ਦੇ ਕਹਿੰਦੇ ਲੋਹੇ ਨਾਲ ਲੋਹਾ ਟਕਰਾਉਂਦਾ ਹੈ ਇਧਰਲੇ ਬੰਨੇ ਬਾਹਰ ਨੌਜਵਾਨਾਂ ਬੀਕਾਨੇਰੀਆ ਬੋਤਾ ਬਣਾ ਲਿਆ ਗਭਰੂ ਨੇ ਤੇ ਬਹੁਤ ਹੀ ਸੋਹਣਾ ਪੁਆਇੰਟ ਨੌਜਵਾਨ ਗਭਰੂ ਜਾਫੀ ਦੇ ਇਸੇ ਜੁੜਿਆ ਹੈ ਮੁਕਾਬਲਾ ਸਮਾਪਤੀ ਵੱਲ ਇਸ਼ਾਰਾ ਕਰ ਦਿੱਤਾ ਜਾਵੇ ਜੀ ਇਸ ਮੈਚ ਦੀ ਜੇਤੂ ਟੀਮ ਉਹ ਹੈ ਜੀ ਬਗੀਲੇ ਵਾਲਾ ਇਸ ਮੈਚ ਦੀ ਜੇਤੂ ਟੀਮ ਹੈ ਫੌਜੀ ਭੈਣੀ ਪਿੰਡ ਦਾ ਗਰਾਊਂਡ ਦੇ ਵਿੱਚ ਆ ਜਾਵੇ ਜਿੱਥੇ ਮੇਰੀ ਆਵਾਜ਼ ਨੂੰ ਸੁਣਦਾ ਹੈ
ਫਾਜੀ ਭੈਣੀ ਪਿੰਡ ਦਾ ਹੱਥ ਬੰਨ ਕੇ ਬੇਨਤੀ ਹੈ ਉਹ ਵੀਰ ਗਰਾਊਂਡ ਦੇ ਵੱਲ ਆ ਜਾਵੇ ਜਿੰਨੇ ਵੀ ਰੈਫਰੀ ਸਾਹਿਬਾਨ ਪੁੱਜੇ ਹੋਏ ਆ ਸਾਰਿਆਂ ਦਾ ਧੰਨਵਾਦ ਹੈ ਵੱਡਾ ਇਕੱਠ ਹੈ 6 ਤੇ 7 ਤਰੀਕ ਜਿਹੜੀ ਉਹ ਮਨਾਵੇ ਦੇ ਕਬੱਡੀ ਕੱਪ ਦੀ ਹੈ ਜਿੱਥੇ ਬੈਟ ਰੇਟ ਬੈਟ ਜਾਫੀ ਨੂੰ ਫਰਿਜਾਂ ਦਿੱਤੀਆਂ ਜਾਣੀਆਂ ਹੈ ਆਰ ਕਬੱਡੀ 62 ਕਿਲੋ ਵਰਗ ਦੇ ਮੈਚ ਹੋਣਗੇ 15 ਤੇ 10 ਹਜ਼ਾਰ ਰੁਪਇਆ ਪ੍ਰਾਈਜ਼ ਦਿੱਤਾ ਜਾਵੇਗਾ ਪਿਆਰ ਭਰੇ ਸਾਡੇ ਖੇਡ ਪ੍ਰੇਮੀਆਂ ਦੇ ਖਿਡਾਰੀ ਵੀਰਾਂ ਨੂੰ ਹੈ 6-7 ਮਨਾਵੇ ਦੀ ਡੇਟ ਹੈ 8 ਤਰੀਕ ਮੇਰੇ ਪਿੰਡ ਦੇ ਟੂਰਨਾਮੈਂਟ ਦੀ ਹੈ ਜਿੱਥੇ ਪਹਿਲਾਂ ਬਲਕਾਰ ਨਖੀਲਾ ਮਨਿੰਦਰ ਗੁਲਸ਼ਨ ਨੇ ਲੱਗਣਾ ਹੈ ਉਸ ਤੋਂ ਬਾਅਦ ਅਸੀਂ ਕਬੱਡੀ ਦਾ ਟੂਰਨਾਮੈਂਟ ਸ਼ੁਰੂ ਕਰਾਵਾਂਗੇ 12 ਵਜੇ ਤੋਂ ਬਾਅਦ 3 ਪਲੇਅਰ ਬਾਹਰ ਦੇ ਖੇਡਣਗੇ 31 ਤੇ 23 ਹਜ਼ਾਰ ਰੁਪਇਆ ਬੈਟ ਰੇਟ ਬੈਟ ਜਾਂ ਫਿਰ ਟੀਵੀ ਦਿੱਤੇ ਜਾਣਗੇ ਸੁਖਾ ਜੀ ਅਗਲੀ ਗੱਲ ਮਾਈਕ ਤੋਂ ਸਾਡੇ ਸਰਕਾਰ ਜੋ ਲਓ ਜੀ ਬੈਚ ਜਿਹੜਾ ਤੁਹਾਡੇ ਸਾਹਮਣੇ ਇੱਕੋ ਘਟਾ ਦੇ ਮੇਰਾ ਵੀ ਥੋੜਾ ਜਿਹਾ ਸਾਡੇ ਦਰਮਿਆਨ ਸਾਡੇ ਅੱਜ ਦੇ ਮੁੱਖ ਮਹਿਮਾਨ ਜਥੇਦਾਰ ਤੋਤਾ ਸਿੰਘ ਜੀ ਸਾਬਕਾ ਮੰਤਰੀ ਤੇ ਹਲਕਾ ਵਿਧਾਇਕ ਧਰਮਕੋਟ ਪਹੁੰਚ ਚੁੱਕੇ ਨੇ ਅਸੀਂ ਉਹਨਾਂ ਨੂੰ ਇੱਥੇ ਆਉਣ ਤੇ ਜਿਉਂ ਆਇਆ ਰੱਖਦੇ ਹਾਂ ਲਓ ਜੀ ਸਾਹਮਣੇ ਤੁਹਾਡੇ ਜਿਹੜਾ ਮੈਚ ਸ਼ੁਰੂ ਹੋਣ ਜਾ ਰਿਹਾ ਹੈ ਬਹੁਤ ਹੀ ਵਧੀਆ ਦੇਖਣ ਯੋਗ ਮੁਕਾਬਲਾ ਹੈ ਔਰ ਕੁੰਡੀਆਂ ਦੇ ਸਿੰਘ ਫਸਨੇ ਨੇ ਔਰ ਮੇਰੇ ਨਾਲ ਸਾਥ ਦੇਵੇਗਾ ਬੁੱਟਾ ਉਮਰੀ ਆਣੇ ਵਾਲਾ ਮੇਰਾ ਵੀਰ ਔਰ ਮੈਂ ਦੱਸ ਦੇਵਾਂ ਵੀ ਚਨੇਰ ਦੀ ਜਿਹੜੀ ਟੀਮ ਹੈ ਇਹ ਟੀਮ ਜਾਵੜੀ ਹੈ ਸ਼ਹਿਰ ਵਾਲੇ ਸਾਈਡ ਖੇਤਾਂ ਵਾਲੀ ਸਾਈਡ ਕਹਿ ਲਈਏ ਔਰ ਪਿੰਡਰਾਂ ਦੀ ਤਰਫੋਂ ਪਹਿਲੀ ਕਬੱਡੀ ਪਾ ਦਿੱਤੀ ਹੈ ਰਮਨਾ ਆਖਦੇ ਨੇ ਇਸ ਖਿਡਾਰੀ ਨੂੰ ਬਹੁਤ ਹੀ ਸੋਹਣੀ ਖੇਡ ਖੇਡਦਾ ਮੇਰੇ ਵੀਰ ਸਰਦਾਰ ਚਰਨ ਸਿੰਘ ਬਹੁਤ ਹੀ ਤਕੜੀ ਕਬੱਡੀ ਖੇਡੀ ਇਹਨਾਂ ਦੇ ਬਾਪ ਨੇ ਔਰ ਦੂਜੇ ਪਾਸੇ ਚਨੇਰ ਜਿੱਥੇ ਹਰ ਸਾਲ ਵਧੀਆ ਖੇਡ ਮੇਲਾ ਕਰਵਾਇਆ ਜਾਂਦਾ ਹੈ ਆਹ ਖਿਡਾਰੀ ਦਾ ਨਾਂ ਜੋਤ ਹੈ ਜੱਦੀ ਪਿੰਡ ਫਤਿਹਗੜ੍ਹ ਦੀ ਧਰਤੀ ਹੈ ਜਿੱਥੋਂ ਦਾ ਬਾਜੀ ਫਤਿਹਗੜ੍ਹੀ ਹੈ ਕਰਵਿੰਦਰ ਗਾਂਧੀ ਫਤਿਹਗੜ੍ਹ ਵਾਲਾ ਔਰ ਜਿੱਥੋਂ ਦਾ ਬਾਲਵਾ ਕਬੱਡੀ ਕਲੱਬ ਵਾਲਾ ਕੱਖ ਹੈ 70 ਕਿਲੋ ਦੇ ਸੈਮੀ ਫਾਈਨਲ ਮੁਕਾਬਲੇ ਦੇ ਵਿੱਚ ਟਾਈਆਂ ਅਸੀਂ ਕੱਢ ਰਹੇ ਹਾਂ ਤਿੰਨਾਂ ਟੀਮਾਂ ਦਾ ਇੱਕ ਇੱਕ ਪਲੇਅਰ ਲਾਲ ਜੀ ਸਾਹਮਣੇ ਕਹਿੰਦੇ ਨੇ ਵੀ ਸੋਨਾ ਕਾਲੀ ਜਿਹਨੇ ਚੱਫਾ ਲਾ ਦਿੱਤਾ ਹੈ ਜੋ ਇਸ ਸਾਲ ਯੂਕੇ ਦੀ ਤਰਫੋਂ ਕਹਿੰਦੇ ਨੇ ਵੀ ਹੇਜ ਕਲੱਬ ਕਲੱਬ ਕਬੱਡੀ ਕਲੱਬ ਦੀ ਤਰਫੋਂ ਵੀਰ ਵੀਰੇ ਯੂਕੇ ਦੇ ਵਿੱਚ ਖੇਡੇਗਾ ਇਹਨੂੰ ਲੱਖਾਂ ਆਖਦੇ ਨੇ ਹੇਰ ਪਰਿਵਾਰ ਦਾ ਬਹੁਤ ਹੀ ਸੋਹਣੀ ਖੇਡ ਖੇਡਦਾ ਸਰਦਾਰ ਜਲਾਵ ਸਿੰਘ ਦਾ ਪੁੱਤਰ ਡਾਕਟਰ ਮੱਪੀ ਦਾ ਭਤੀਜਾ ਇੱਕ ਪਾਸੇ ਤਾਰ ਆਖਦੇ ਨੇ ਸੋਹਣੀ ਖੇਡ ਦਾ ਮਾਲਕ ਵੀਰੇ ਵੀਰੇ ਜਾਫ ਦੇ ਵਿੱਚ ਨਾਂ ਹੈ ਇਸ ਖਿਡਾਰੀ ਦਾ ਪਰ ਅੰਕ ਜਿਹੜਾ ਰੇਡਰ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਹੈ ਕਹਿੰਦੇ ਨੇ ਅਗਲੀ ਕਬੱਡੀ ਸੰਦੀਪ ਪਾਵੇਗਾ ਹੁਸਨ ਦੀ ਭੁੱਖ ਤੇ ਮਰਦੇ ਬਥੇਰੇ ਦੇਖੇ ਕੋਈ ਰੂਹਾਂ ਨੂੰ ਚਾਹਵੇਗਾ ਤਾਂ ਮੰਨੀਏ ਗੱਲ ਸੱਜਣਾ ਦੀ ਰੱਖਦੇ ਸਿਰ ਮੱਥੇ ਤੇ ਕੋਈ ਮਾਪਿਆਂ ਦੀ ਪਗਾਵੇ ਤਾਂ ਮੰਨੀਏ ਜੇ ਜਾਫੀ ਢਾ ਕੇ ਬਹਿ ਜਦੇ ਹਿੱਕ ਤੇ ਸੁਖਿਆ ਰੇਡਰ ਨਿਕਲ ਕੇ ਵਿਖਾਵੇ ਗੱਲ ਬਾਅਦ 70 ਕਿਲੋ ਦਾ ਮੁਕਾਬਲਾ ਔਗੜਾਂ ਦੇ ਕੰਡਿਆਲ ਦਾ ਹੋਊਗਾ ਬਹੁਤ ਹੀ ਸੋਹਣਾ ਚੱਲਦਾ ਹੋਇਆ ਮੁਕਾਬਲਾ ਲੋਕੀ ਹਰਪ੍ਰੀਤ ਖਾਨਾ ਕਹਿੰਦੇ ਇਸ ਖਿਡਾਰੀ ਨੂੰ ਖੇਡ ਮੈਦਾਨ ਵੀ ਜਿਹੜਾ ਕਬੱਡੀ ਪਾਉਂਦਾ ਹੋਇਆ ਦੂਸਰੇ ਬੰਨੇ ਜਸਵਿੰਦਰ ਭੱਲਾ ਜੀ ਗੋਪੀ ਜਨੇਰ ਜੀ ਆਖਦੇ ਵੀ ਜਿੰਨੇ ਜੱਫੇ ਲਾਉਣਗੇ ਨੌਜਵਾਨ ਗੱਭਰੂ ਉਹਨੇ ਜਿਹੜੇ 700 ਰੁਪਏ ਦੇ ਆਦਰ ਸਤਿਕਾਰ ਦਿੱਤੇ ਜਾਣਗੇ ਇਹਨਾਂ ਖਿਡਾਰੀਆਂ ਨੂੰ ਦਾਦਰ ਪਿੰਡ ਹੈ ਇਸ ਖਿਡਾਰੀ ਦਾ ਲੋਕੀ ਗੁੱਗੂ ਦੇ ਨਾਂ ਨਾਲ ਜਾਣਦੇ ਹੈ ਇੱਕ ਬੰਨੇ ਸੋਨਾ ਕਾਲੀ ਹੈ ਨਾਲ ਭਿੰਡਰਾਂ ਦਾ ਰਾਜੂ ਤੇ ਮਲਕੀਤ ਹੈ ਆਹ ਮੈਂ ਮਾਈਕ ਤੋਂ ਪਹਿਲਾਂ ਕਿਹਾ ਵੀ ਮੁੰਡਾ ਮੋਗੇ ਦਾ ਗੁੱਟ ਫੜਨ ਵਿੱਚ ਬੜਾ ਮੋਹਰੀ ਖਿਡਾਰੀ ਕਿਹਾ ਜਾਂਦਾ ਹੈ ਖੇਡ ਮੈਦਾਨ ਵਿੱਚ ਦੇਖਦੇ ਹੈ ਕਿਰਪਾਲਾ ਸਾਧ ਗੁਰ ਦਾ ਲੋਕੀ ਪੀਰ ਕਹਿੰਦੇ ਹੈ ਪਰ ਆਹ ਗੱਭਰੂ ਵੀ ਦੇਖਦੇ ਉਹਦੇ ਪਾਏ ਪੂਰਨਿਆਂ ਦੇ ਨੌਜਵਾਨ ਗੱਭਰੂ ਗੁੱਟ ਫੜ ਮਾਰ ਦੇਤੀ ਆਪਣੀ ਟੀਮ ਲਈ ਬਹੁਤ ਸੋਹਣਾ ਪੁਆਇੰਟ ਜੋੜਦਾ ਹੋਇਆ ਚੱਲ ਵੀ ਨੌਜਵਾਨਾਂ ਉਧਰਲੇ ਬੰਨੇ ਚਰਨਾ ਭਿੰਡਰਾਂ ਵਾਲਾ ਕਿਸੇ ਜਾਣ ਪਹਿਚਾਣ ਦਾ ਮੁਥਾਜ ਨਹੀਂ ਜਿਸ ਨੌਜਵਾਨ ਨੇ ਕਬੱਡੀ ਬਹੁਤ ਤਗੜੀ ਖੇਡੀ ਹੈ ਭਾਵੇਂ ਬਿੱਲੇ ਦੀ ਗੱਲ ਕਰੀਏ ਤੇ ਭਾਵੇਂ ਸ਼ੀਰੇ ਦੀ ਭਾਵੇਂ ਗੈਲੇ ਦੀ ਕਬੱਡੀ ਦੀ ਨਰਸਰੀ ਕਿਹਾ ਜਾਂਦਾ ਭਿੰਡਰ ਪਿੰਡ ਨੂੰ ਉਸੇ ਨਗਰ ਦਾ ਨੌਜਵਾਨ ਲੋਕੀ ਰਮਨਦੀਪ ਬਾਬਾ ਕਹਿੰਦੇ ਇਸ ਖਿਡਾਰੀ ਨੂੰ ਜਿਸ ਨੌਜਵਾਨ ਨੇ ਆਸਾਨ ਜਿਹਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਿਆ ਕਿ ਸਬਰ ਸਿਰਕ ਤੋਂ ਡੋਲੀ ਤੂੰ ਪੁੱਤ ਪੰਜਾਬ ਦੇ ਆ ਘਰ ਘਰ ਪਹੁੰਚੇ ਮੈਂ ਕੋ ਤੇਰੀ ਫੁੱਲ ਗੁਲਾਬ ਦੇ ਆ ਮਿੱਟੀ ਚੁੱਕ ਚੁੰਮ ਮੱਥੇ ਨੂੰ ਲਾਵਣ ਗਿਆ ਜੇ ਤੇਰੀਆਂ ਰਾਹਾਂ ਦੀ ਤੇ ਪੁੱਤ ਬਹਾਦਰ ਕੋ ਸਬਲ ਕਰ ਜਾਂਦੇ ਮਾਵਾਂ ਦੀ ਸਾਡੇ ਨਾਲ ਜਿੰਨੇ ਵੀ ਇੰਟਰਨੈਟ ਤੇ ਬੈਠੇ ਸਾਡੇ ਵੀਰ ਰੇਸ਼ਮ ਸਿੰਘ ਦੀ ਕੈਨੇਡਾ ਸਰੀ ਤੋਂ ਮੈਚ ਦੇਖ ਰਹੇ ਨੇ ਗੁਰਪ੍ਰੀਤ ਸਿੰਘ ਦੀ ਔਰ ਨਾਲ ਸਤਨਾਮ ਸਿੰਘ ਦੀ ਕੈਨੇਡਾ ਔਰ ਜਿਨ੍ਹਾਂ ਨੇ ਮੇਰੇ ਵੀਰ ਨੈਟ ਤੇ ਬੈਠੇ ਨੇ ਪਰ ਮਾਇਆ ਦੇ ਗੱਪੇ ਵੀ ਦਿੱਤੇ ਨੇ ਨਾਲ ਹਰਦੀਪ ਤੂਰ ਸਤਨਾਮ ਦਾ ਬ੍ਰਦਰ ਮਨੀਲਾ ਤੋਂ ਮੈਚ ਦੇਖ ਰਿਹਾ ਗੁਰਪ੍ਰੀਤ
मनीला नाल ऑस्ट्रेलिया वाला गुरप्रीत भी मैच देख रहे हैं उन्होंने असं बहुत बहुत धन्यवाद करते हैं जहाँ कोई खेड प्रमोटर है चाहे शहीद भगत सिंह कबड्डी क्लब एडमेंटन वाले दविंदर ताना वैरो के सोधी संबंधी और नाल ही मेरे वीरों शेरा ढिलो मैच देख रहा है जलंधर सिंह जी सिद्धू पांडगराई वाले मेजर बराड़ जी गुरमीत मंड वाला मैच देख रहे हैं धन्यवाद इन्हों सजड़ा रहे जगराज माला जी बैठे ने मालतड़ वैली वाले सामने संदीप ने कबड्डी पा दी है सोहनी खेड खेड़ा होया संदीप और दूजे पासे कहते भी बब्बू आखते ने खादिया खुराक असी मारिया ने मला पिंदरा हट्टी पट्ठी मोड़ा उत्ते हुंदिया ने गला पिंदरा घोड़िया तुरदे असी सदा राह सचदे एवें नहीं वह जागे उत्ते मित्रा का ना खेडना कबड्डी असी शौक रखते एवें नहीं वह जागे उत्ते मित्रा का ना खेडना कबड्डी असी शौक रखते अगली कबड्डी पवेगी सो बेनती है कोई भी रैफरी दे नाल केंतु परंतु ना करे हथ बन के बेनती है प्यार ना मेरी बेनती है लड़ना नहीं यार भैनी पिंड वाले यार सा ना ना कंट्रोल करके भरा वीरे बेनती यार किसी ने लड़ना नहीं रैफरी नाल ते ना ही बेनती है रैफरी नाल बैसो हथ बन बेनती है बेनती है कोई भी सज्जन रैफरी दे नाल उच्चा नीवा ना बोले यह बेनती साडी प्रबंधकां वालों पहले दिन तो कही गई है साडे प्रधान निर्मल सिंह जी निम्मा कलेल बहुत ही सुलझे हुए इंसान ने आ खिडारी वीर नोट करना दोनों पासों खिडारी रेडर भी स्टापर भी ग्राउंड की मिट्टी चकी खड़ा होता दसो रैफरी किधर नूं जावे वो भी सौंह खाई जाता रैफरी तो तुसीं एवें ही गल पई जांदे ਬੋਕਣ ਵਾਲਾ ਤੇ ਖੁਸ਼ਾ ਰਣਧੀਰ ਅਗਲਾ ਮੈਚ ਜਿਹੜਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਣਾ ਹੈ ਬੋਕਣ ਵਾਲਾ ਵਰਸਿਜ ਖੁਸ਼ਾ ਰਣਧੀਰ ਚੜਿਕ ਤੇ ਰੌਲੀ ਹੀਰਾ ਕਲੱਬ ਡਰੋਲੀ ਦੇ ਜੋਗੇ ਵਾਲਾ ਦੀ ਡਾਂਗ ਖੜਕਣੀ ਹੈ ਭਾਗਪੁਰ ਗਗੜਾ ਤੇ ਰੱਜੀ ਵਾਲਾ ਭਾਗਪੁਰ ਗਗੜਾ ਤੇ ਰੱਜੀ ਵਾਲਾ ਇਹ ਟੀਮਾਂ ਤਿਆਰ ਰਹਿਣ बड़ा वधिया मैच खेड मैदान दे विच खेडिया जाना है बोकण वाला वरसिज खुसा रणधीर इहदी रेंज टुटदी है चलण दे बोकण वाला ते खुसा रणधीर इन्हां दा मैच शुरू करवा दो कृपा करके चड़िक ते रौली चड़िक वरसिज रौली हीरा क्लब डरोली भाई ते जोगे वाला भागपुर गगड़ा ते रज्जी वाला ये टीमों नूं बेनती करदे आ अगले मैचों लई टीम कृपा करके खेड मैदान दे विच आ जाण और नाल ही साडे पप्पू हांगकांग डरोली वाले अवतार बराड हांगकांग जी गोरा हांगकांग डरोली वाले भी नेट ते जुड़े हुए ने और धन्यवाद है लाडी सेल ब्राह यूके वाले केवल भगते वाला यूके तो मैचों का आनंद माण रहे ने सोने नाच दिखाए जा रहे ने मैं नाल ही गब्बर साउंड सर्विस नूं बेनती करदा आ सेट की थोड़ी जी को बधाई मेरा वीर आ जड़ा मेरे कोले है चल भी सजड़ा अगले मुकाबले जिहड़े देखण योग हो रहे ने जिवें जिवें मुकाबले चल रहे ने मुकाबले गर्म हो रहे ने सोना मैच तुहाडे सामने शुरू होण जा रहा है दोनों टीमों के विचकार शो मैचों वर्गे मैच इस तरह मेरे वीरो खेडा लुहारे दियां देखण योग है बहुत ही तकड़े मैच हो रहे ने लुहारे दे खेड मेले ते और मुकाबला बड़ा सख्त है लाल जी बोकण वाले की तरफों नौजवान कबड्डी पाउंदा होया खेड मैदान दे विच हुण चार जाफी खुसा रणधीर दी धरती दे लो सामने कहिंदे वी आ मक्खण चड़िक दी टीम लई खेडदा पंजाब दे कबड्डी कप्पां दे शिंदा खुसा रणधीर पिंड दा लाह तकड़ा जफा अपनी टीम लई बल्ले बल्ले करवाउंदा होया अगली कबड्डी कहिंदे ने वी नारे दे दाव नाल जाणिया जांदा सरदार बघेल सिंह दा पुत्तर बघेला पिंड है मेरे वीरो सोहणी खेड खेडदा होया नारे दी पई हुई कबड्डी
ਔਰ ਹਾਰ ਨੂੰ ਹਾਰ ਟੱਕਰਿਆ ਹੋਇਆ ਬੁੱਕਣ ਵਾਲੇ ਦੀ ਧਰਤੀ ਮੇਰੇ ਵੀਰੋ ਬਹੁਤ ਹੀ ਸੋਹਣੇ ਖਿਡਾਰੀ ਔਰ ਗੋਰੇ ਦਾ ਲੱਗਿਆ ਹੋਇਆ ਜੱਫਾ ਇੱਕ ਅੰਕ ਦਾ ਵਾਧਾ ਕਰਦਾ ਹੋਇਆ ਕਿਤੇ ਜੱਸੇ ਦੀ ਕਬੱਡੀ ਹੈ ਔਰ ਸਾਹਮਣੇ ਪੱਠਾ ਟੇਕ ਦਿੱਤਾ ਔਰ ਪਿੱਡੂ ਵਰਗੇ ਚਿੰਦੂ ਵਰਗੇ ਖਿਡਾਰੀ ਖੜੇ ਨੇ ਮੇਰੇ ਵੀਰੋ ਕਹਿੰਦੇ ਸਾਰੀ ਉਮਰ ਨਾ ਮਿੱਟਦੀ ਮਿਲੀ ਹੋਈ ਪਹਿਚਾਣ ਗੱਦਾਰੀ ਦੀ ਮਰਜੇ ਉਹ ਯਾਰ ਨਾ ਰੱਖੇ ਇੱਜ਼ਤ ਜੋ ਯਾਰੀ ਦੀ ਗਲਤੀ ਦੇ ਆਪਣੀ ਹੋਵੇ ਕਿਸੇ ਦੂਜੇ ਸਿਰ ਮੜੀਏ ਨਾ ਖੇਡਣੀ ਦੇ ਹੋਵੇ ਕਬੱਡੀ ਸੁਖਿਆ ਭੁੱਲ ਕੇ ਕਿਸੇ ਨਾਲ ਲੜੀਏ ਨਾ ਭੁੱਲ ਕੇ ਕਿਸੇ ਨਾਲ ਲੜੀਏ ਨਾ ਹਰ ਨਾਲ ਮੇਰੇ ਸਾਥ ਦੇ ਰਿਹਾ ਮੇਰਾ ਵੀਰ ਅਮਰੀਕ ਖੋਸਾ ਕੋਟਲਾ ਲਓ ਸਾਹਮਣੇ ਪਿੰਡਾਂ ਦੇਖਦੇ ਵੀ ਸਾਪੂ ਵਾਲੇ ਪਿੰਡ ਦਾ ਜਿਹੜੇ ਪਿੰਡ ਦਾ ਕਹਿੰਦੇ ਵੀ ਨੌਜਵਾਨ ਧਨਵੰਤ ਪੱਕੇ ਤੌਰ ਤੇ ਕੈਨੇਡਾ ਵਸ ਗਿਆ ਉਸੇ ਪਿੰਡ ਦਾ ਨੌਜਵਾਨ ਪਿੰਡਾਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਕਿ ਹੋਵੇ ਠੰਡ ਕੜਾਕੇ ਦੀ ਜਾਂ ਲੂਹਾ ਗਰਮੀ ਦਾ ਕੁਝ ਕਰਨ ਦੀ ਖਾਤਰ ਡੰਡ ਬੈਠਕਾਂ ਕੱਢਣੇ ਪੈਂਦੇ ਨੇ ਦਿਲ ਵਿੱਚ ਹੋਵੇ ਜਜ਼ਬਾ ਜੇ ਕੁਝ ਕਰਕੇ ਦੱਸਣ ਦਾ ਸੁੱਖ ਆਰਾਮ ਨੀਂਦ ਬੇਸਰੇ ਛੱਡਣੇ ਪੈਂਦੇ ਨੇ ਬਣ ਜਾਈਏ ਨਾ ਪਾਤਰ ਕਿਧਰੇ ਜਗਦੀ ਹੈ ਟੀਚਰਾਂ ਦੇ ਖੋਸੇ ਕੋਟਲੇ ਵਾਲਿਆ ਝੰਡੇ ਗੱਡਣੇ ਪੈਂਦੇ ਨੇ ਬਣ ਜਾਈਏ ਨਾ ਪਾਤਰ ਕਿਧਰੇ ਜਗਦੀ ਹੈ ਟੀਚਰਾਂ ਦੇ ਖੋਸੇ ਕੋਟਲੇ ਵਾਲਿਆ ਝੰਡੇ ਗੱਡਣੇ ਪੈਂਦੇ ਨੇ ਕਹਿੰਦੇ ਵੀ ਆ ਸਰੀਰ ਆ ਜਾਨ ਜਵਾਈਆਂ ਵਾਂਗੂ ਸਾਂਭਣੀ ਪੈਂਦੀ ਹੈ ਫਿਰ ਦੁਨੀਆ ਸਲਾਮਾਂ ਕਰਦੀ ਲੋਕ ਸਰਨਾਵੇ ਪੁੱਛਦੇ ਹੈ ਬੁੱਕਣ ਵਾਲੇ ਪਿੰਡ ਦਾ ਬੜੀ ਵਧੀਆ ਪੁਆਇੰਟ ਦਾ ਵਾਧਾ ਕਰਦਾ ਆਪਣੀ ਟੀਮ ਦੇ ਲਈ ਅੱਗੇ ਚੱਲਿਆ ਫਿਰ ਨਾਰਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਕਹਿੰਦੇ ਚੰਗਾ ਮਾੜੇ ਦਿਨ ਯਾਰੋ ਆਉਂਦੇ ਸਭ ਤੇ ਹਰ ਬੰਦਾ ਰੱਖੇ ਵਿਸ਼ਵਾਸ ਰੱਬ ਤੇ ਰੱਖਦੇ ਜੋ ਆਕੜਾ ਉਹ ਰਹਿੰਦੇ ਕੱਲੇ ਕੱਲੇ ਹੈ ਕੱਲ ਦਾ ਪਤਾ ਨਹੀਂ ਆ ਰਿਹਾ ਪਰ ਅੱਜ ਬੱਲੇ ਬੱਲੇ ਹੈ ਕੱਲ ਦਾ ਪਤਾ ਨਹੀਂ ਆ ਰਿਹਾ ਅੱਜ ਬੱਲੇ ਬੱਲੇ ਹੈ ਅਮਨਾ ਆਖਦੇ ਨੇ ਮੱਥਾ ਟੇਕ ਦਿੱਤਾ ਅੱਲਾ ਤਾਲਾ ਨੂੰ ਯਾਦ ਕੀਤਾ ਇੱਕ ਪਾਸੇ ਫਿੱਡੂ ਸਿੱਖੀ ਸਰੂਪ ਦੇ ਵਿੱਚ ਚੜ੍ਹਦੀ ਜਵਾਨੀ ਅੱਖ ਮਸਤਾਨੀ ਤਿੰਨ ਕੋਨੇ ਚੌਥਾ ਗਿਆਨੀ ਫੜਿਆ ਹੋਇਆ ਗੁੱਟ ਬਾਣ ਜਦ ਫੜੀ ਹੋਵੇ ਕੈਂਚੀ ਜਦ ਜੜੀ ਹੋਵੇ ਰੱਬ ਹੀ ਚੇਤੇ ਆਉਂਦਾ ਫਿਰ ਇਹੋ ਜਿਹੇ ਟਾਈਮ ਤੇ ਰੈਫਰੀ ਜਾਨ ਛਡਾਉਂਦਾ ਫਿਰ ਇਹੋ ਜਿਹੇ ਟਾਈਮ ਤੇ ਸਾਹਮਣੇ ਪਿੰਡੇ ਨੇ ਕਬੱਡੀ ਪਾਉਣੀ ਸ਼ੁਰੂ ਕੀਤੀ ਹੈ ਲਓ ਸਾਹਮਣੇ ਕਹਿੰਦੇ ਵੀ ਕੱਪ ਬੇਸ਼ੱਕ ਬਹੁਤਾ ਜ਼ਿਆਦਾ ਨਹੀਂ ਇਸ ਨੌਜਵਾਨ ਦਾ ਕਹਿੰਦੇ ਵੀ ਜੈਤੋ ਵਾਲਾ ਪਾਉ ਖੇਡਿਆ ਮਧਰਾ ਕੱਪ ਸੀ ਔਰ ਆਹ ਨੌਜਵਾਨ ਵੀ ਕਹਿੰਦੇ ਮਧਰੇ ਜੇ ਘਰ ਦਾ ਕਬੱਡੀ ਪਾਉਂਦਾ ਹੋਇਆ ਤੇ ਫੀਤਾ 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 ਤੇ ਮਾਹੀ ਮੇਰਾ ਨਿੱਕਾ ਜਿਹਾ ਮੈਂ ਖਿੱਚ ਕੇ ਬਰੋਬਰ ਕੀਤਾ ਤੇ ਮਾਹੀ ਮੇਰਾ ਨਿੱਕਾ ਜਿਹਾ ਨੌਜਵਾਨ ਪਿੰਡਾਂ ਸਾਫੂ ਵਾਲੇ ਪਿੰਡ ਦਾ ਖੋਸਾ ਰਣਧੀਰ ਦੀ ਟੀਮ ਲਈ ਵਾਅਦਾ ਕਰਦਾ ਹੋਇਆ ਆਓ ਦੇਖਦੇ ਹਾਂ ਵੀ ਬੁੱਕਣ ਵਾਲੇ ਪਿੰਡ ਦਾ ਨੌਜਵਾਨ ਕਬੱਡੀ ਪਾਉਂਦਾ ਹੋਇਆ ਨਾਲ ਕਬੱਡੀ ਜਿਹੜੀ ਪੰਜਾਬ ਲਾਈਵ ਵੰਗ ਵਾਲੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਸਾਡੇ ਵੀਰ ਗਗਨ ਓੜੀ ਹੈਪੀ ਓੜੀ ਇੰਦਰਜੀਤ ਓੜੀ ਡੀਟੇ ਓੜੀ ਆਪਾਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਕੋਈ ਫੇਸਬੁੱਕ ਖੋਲਦਾ ਏ ਕੋਈ ਖੋਲਦਾ ਯਾਰੋ ਉਸ ਕੈਪੀ ਕਬੱਡੀ ਦੁਨੀਆ 'ਚ ਪਹੁੰਚਾਉਣੀ ਹੈ ਕਹਿੰਦਾ ਗਗਨ ਨੂੰ ਯਾਰੋ ਹੈਪੀ ਪੰਜਾਬ ਲਾਈਵ ਵੰਗ ਸਾਈਡ ਬਣਾ ਦਿੱਤੀ ਕਬੱਡੀ ਦੁਨੀਆ 'ਚ ਪਹੁੰਚਾ ਦਿੱਤੀ ਹੁਣ ਵਿਦੇਸ਼ਾਂ ਵਿੱਚ ਬੈਠੇ ਪ੍ਰਵਾਸੀ ਲੈਂਦੇ ਨੇ ਨਜ਼ਾਰੇ ਗਗਨ ਤੇ ਹੈਪੀ ਨੂੰ ਸ਼ਾਬਾਸ਼ ਆਖਣ ਐਨ ਆਰ ਆਈ ਸਾਰੇ ਗਗਨ ਤੇ ਹੈਪੀ ਨੂੰ ਸ਼ਾਬਾਸ਼ ਆਖਣ ਐਨ ਆਰ ਆਈ ਸਾਰੇ ਦੱਸੀ ਵੀ ਸੁੱਖਿਆ ਨੌਜਵਾਨ ਦੀ ਕਬੱਡੀ ਬਾਰੇ ਲਾਲ ਜੀ ਅਮਨ ਆਖਦੇ ਨੇ ਇਸ ਖਿਡਾਰੀ ਨੂੰ ਮੇਰੇ ਵੀਰੋ ਚਾਰ ਖਿਡਾਰੀ ਸ਼ੇਰਾਂ ਵਰਗੇ ਸਰੀਰ ਮੇਰੇ ਵੀਰੋ ਔਰ ਆਹ ਖਿਡਾਰੀ ਨੂੰ ਛਿੰਦੂ ਆਖਦੇ ਨੇ ਖੋਸਿਆਂ ਦੀ ਧਰਤੀ ਦਾ ਬਹੁਤ ਹੀ ਮਸ਼ਹੂਰ ਖਿਡਾਰੀ ਹੈ ਜ਼ਖਮੀ ਸ਼ੇਰ ਮੇਰੇ ਵੀਰੋ ਇਸ ਵਕਤ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ ਉਧਰ ਪ੍ਰਧਾਨ ਨਿਰਮਲ ਸਿੰਘ ਦੀ ਕਲੇਰ ਵੀ ਟੇਢੀ ਅੱਖ ਦੇ ਨਾਲ ਦੇਖ ਰਹੇ ਨੇ ਵੀ ਖਿਡਾਰੀ ਦੇ ਵਿੱਚ ਬੜਾ ਜੋਸ਼ ਹੈ ਬੜਾ ਚੋਰ ਹੈ ਨਾਲ ਰਾਜੂ ਖੋਸਾ ਸਾਡਾ ਵੀਰ ਸਤਨਾਮ ਸਿੰਘ ਦੀ ਹੱਤਿਆ ਸਾਹਿਬ ਫੌਜੀ ਸਾਡਾ ਵੀਰ ਕਲੇਰ ਸਾਹਿਬ ਬੈਚਾਂ ਦਾ ਆਨੰਦ ਮਾਣਦੇ ਨੇ ਉਧਰ ਸਾਡੇ ਠਾਣਾ ਸਿੰਘ ਜੀ ਕੈਨੇਡਾ ਵਿਸ਼ੇਸ਼ ਤੌਰ ਤੇ ਐਨ ਆਰ ਆਈ ਪਹੁੰਚੇ ਹੋਏ ਨੇ ਸਾਰਿਆਂ ਦਾ ਧੰਨਵਾਦ ਹੈ ਸਰਪੰਚ ਸਰਦਾਰ ਸੁਖਮੰਦਰ ਸਿੰਘ ਜੀ ਨਾਲ ਹੀ ਨਿੱਟ ਤੇ ਬੈਠੇ ਸਾਡੇ ਹਰਦੀਪ ਤੂਰ ਮਨੀਲਾ ਗੁਰਪ੍ਰੀਤ ਮਨੀਲਾ ਨਾਲ ਹੀ ਸਤਨਾਮ ਸਿੰਘ ਜੀ ਕੈਨੇਡਾ ਸਾਡੇ ਵੀਰ ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਰੇਸ਼ਮ ਸਿੰਘ ਜੀ ਕੈਨੇਡਾ ਅਗਲੀ ਕਬੱਡੀ ਪਾਉਣ ਦੇ ਲਈ ਜੱਸੇ ਨੇ ਕਬੱਡੀ ਪਾ ਦਿੱਤੀ ਹੈ ਹਿੱਕ ਵਿੱਚ ਬਲ ਹੋਵੇ ਲੋਕੀ ਤਾਂ ਪੁੱਛਦੇ ਸਿਰਨਾਵਾ ਹਰਜੀਤ ਬਰਾੜ ਦੇ ਵਿਰਲੇ ਪੁੱਤ ਜੰਮਦੀਆਂ ਨਾਵਾ ਹਰਜੀਤ ਬਰਾੜ ਜੀ ਹੁਣ ਦੇਖਣਾ ਵੀ ਕੌਣ ਜੱਫਾ ਲਾਵੇਗਾ ਇੱਕੋ ਜਿਹਾ ਸਰੀਰ ਹੈ ਪਰ ਅੰਕ ਜਿਹੜਾ ਜੱਸੇ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਕਹਿੰਦੇ ਕੰਮ ਕੀਤੇ ਦਾ ਕੀ ਫਾਇਦਾ ਜਿਹੜਾ ਕੰਮ ਕਰਕੇ ਸੁਣਾਵੇ ਉਹਦੇ ਕੰਮੇ ਆਈਏ ਜਿਹੜਾ ਆਪ ਕੰਮੇ ਆਵੇ ਲੱਗ ਗੈਰਾਂ ਦੇ ਪਿੱਛੇ ਨਹੀਂ ਸਿਆਣਿਆਂ ਨਾਲ ਲੜੀਦਾ ਜਿਹਦੇ ਉੱਤੇ ਹੋਵੇ ਨਾ ਭਰੋਸਾ ਸੁਖਿਆ ਉਹਦੇ ਕੋਲ ਵੀ ਨਹੀਂ ਖੜੀਦਾ ਇਹ ਅੰਕ ਮੇਰੇ ਵੀਰੇ ਨਾਰਾ ਬਘੇਲੇ ਵਾਲਾ ਆਪਣੀ ਟੀਮ ਦੇ ਲਈ ਇੱਕ ਅੰਕ ਦਾ ਵਾਧਾ ਕਰਦਾ ਹੋਇਆ ਨਾਲ ਹੀ ਅਸੀਂ ਧੰਨਵਾਦ ਕਰਦੇ ਸਾਡਾ ਵੀਰ ਹਰਪਾਲ ਸਿੰਘ ਜੀ ਖੋਸਾ ਰਣਧੀਰ ਡੇਅਰੀ ਵਾਲੇ ਉਹਨਾਂ ਵੱਲੋਂ 100 ਰੁਪਈਆ ਜਿਹੜਾ ਛੇਤੇ ਦੇ ਲਈ ਪੁੱਜਾ 100 ਰੁਪਈਆ ਫਿੱਡੂ ਦੇ ਲਈ ਔਰ ਵੱਡੇ ਮਾਨ ਸਨਮਾਨ ਮੇਰੇ ਲਈ ਪੁੱਜੇ ਆਪਾਂ ਧੰਨਵਾਦ ਕਰਦੇ ਹਾਂ
हरपाल सिंह जी डेयरी वाले खुश हैं, रणधीर उन्होंने धन्यवाद करते हैं। लो फिडू नौजवान, कोई हरदीप सिंह आखदा कोई फिडू आखदा, सिखी भी कैम है। लो देखते भी नौजवान फिडू खुश है रणधीर पिंड वाला ला तकड़ा जफा अपने लिए कि अपनी टीम लिए पॉइंट का वादा करता हुआ। सोनू नौजवान अगली कबड्डी पाने के लिए वध्या हो दारा सिंह घर च हरेक बनता शीशे मूहे छाती का हरेक तनदा जो पैंता है ग्राउंडा वाह योधिया फिर लेंदे ने बगाने पुत ढा योधिया फिर लेंदे ने बगाने पुत ढा योधिया। सोनू खोसा रणधीर वाला बड़े वधिया पॉइंट का वादा करता हुआ अपनी टीम के लिए। हुण कटियाल पिंड का सुखा सिफत करूं इस नौजवान खिडारी की नाल दी अमन आख दो मेरे भी उस खिडारी दो चार खिडारी खड़े ने नाल ही मैं बेनती करता गब्बर साउंड सर्विस नू आवाज थोड़ी जी घुट के आ रही है इहनू मेरा वीर सैट कर दे जिस तरह दूजे मैक की आवाज है ना उस तरह इस सैट की जी आवाज कर दे। चल भी मित्रा ताफिर कबड्डी अगली कबड्डी कहते ने भी एक नवी तकनीक नवा तजर्बा इस वक्त कबड्डी पाउन के लिए वाधा होया चार खिडारी ने मेरे भीरो एक विच जोर है जवानी ठाठा अंबार की हुई आओ लग्या होया जफा भाई दिया जिहड़े सपोर खिडारी ने कृपा करके थोड़ा जिहा साइड से खड़ जाण बहुत मेहरबानी होगी। चल भी दस्या पा फिर कबड्डी हर चीज के पासे दो होंगे हर गल का मतलब होंदा है धोखा तो उही दिंदा है जिन्ना उपर भरोसा होंदा है पिंडिया बड़ा यारां दा देख लिया हुण कन्हिया रहण नूं जी करदा बस दी रहे मां खेड कबड्डी जिहनूं देख देख नहीं जी भरदा इहनूं फिड्डू आखदे ने सिंह द किंग इस वक्त जफा लाउण दी कोशिश करदा होया फप्पे तों फिड्डू है जज्जे नाल जस्सा ते मेरे वीरो पॉइंट जिहड़ा जाफी दे हिस्से दे विच जुड़दा होया जाफी दे हिस्से दे विच जुड़दा होया। लो सामने सोनू देखते भी नौजवान कबड्डी पाउण दे लई वध्या होया भी 25 कदम जिहड़े उस नौजवान दे विरोधियां दे 100 रुपया साढ़े निर्मल सिंह जी कलेर प्रधान साहब आखते भी हरदीप फिडू ने लिया 100 रुपया साढ़े प्रधान सरदार निर्मल सिंह जी कलेर साहब उन्होंने वालों 100 रुपया फिडू दे ਲਈ ਆਪਾਂ ਧੰਨਵਾਦ ਕਰਦੇ ਉੱਥੇ ਸਾਡਾ ਸਤਨਾਮ ਕਲੇਰ ਵੱਡਾ ਵੀਰ ਹੈ ਵਿਦੇਸ਼ਾਂ ਦੇ ਵਿੱਚ ਬੈਠਾ ਹੈ ਨੈਟ ਦੇ ਜ਼ਰੀਏ ਮੈਚਾਂ ਦਾ ਆਨੰਦ ਮਾਣ ਰਿਹਾ ਨਾਲ ਮੁਬਾਰਕਬਾਦ ਭੇਜ ਰਿਹਾ ਸਾਰੇ ਨਗਰ ਨੂੰ ਕਿਉਂਕਿ ਕਬੱਡੀ ਦਾ ਕੱਪ ਇਕੱਠ ਵੱਡਾ ਹੈ ਕਿ ਬੜੀ ਦੂਰੋਂ ਦੂਰੋਂ ਆਏ ਬੈਠੇ ਭੁੱਖੇ ਤੇ ਧਿਆਏ ਦੇਖ ਕੇ ਖਿਡਾਰੀਆਂ ਦੇ ਸਰੀਰ ਨਾ ਇਹਨਾਂ ਨੂੰ ਕਿਸੇ ਗੱਲ ਦੀ ਘਾਟ ਰੜ ਕੇ ਅੱਜ ਬੋਲਦਾ ਕਬੱਡੀ ਦਾ ਜਨੂਨ ਲੋਕਾਂ ਦੇ ਯਾਰੋ ਸਿਰ ਚੜ ਕੇ ਜੇ ਜੱਫਾ ਲੱਗ ਗਿਆ 100 ਰੁਪਇਆ ਤੈਨੂੰ ਦੇਣਾ ਨਿਰਮਲ ਸਿੰਘ ਕਲੇਰ ਆਖਦਾ 100 ਰੁਪਇਆ ਸਜਾਫੀ ਦੇ ਲਈ ਨਿਰਮਲ ਸਿੰਘ ਜੀ ਕਲੇਰ ਉਹਨਾਂ ਵੱਲੋਂ ਸਜਾਫੀ ਦੇ ਲਈ ਪੁੱਜਾ ਆਪਾਂ ਧੰਨਵਾਦ ਕਰਦੇ ਹਾਂ। ਲਾਜੀ ਅਗਲੀ ਕਬੱਡੀ ਕਹਿੰਦੇ ਨੇ ਵੀ ਰਵੀ ਨਾਮ ਹੈ ਇਸ ਖਿਡਾਰੀ ਦਾ ਸੋਹਣੀ ਖੇਡ ਖੇਡਦਾ ਹੋਇਆ ਨਾਲ ਹੀ ਬਿਗ ਬ੍ਰਦਰ ਗਿੱਲ ਸਰ ਸ੍ਰੀ ਕੋਟ ਇਸੇਖਾ ਮੁਕੇਸ਼ ਸਾਡਾ ਵੀਰ ਮੇਰੇ ਵੀਰੋ ਇਹਦਾ ਬੈਚਾਂ ਦਾ ਪੂਰਾ ਉਹ ਜਿਹੜੀ ਪਾਰਟੀ ਹੈ ਖੇਡ ਵੇਲਾ ਨੈਟ ਤੇ ਨਹੀਂ ਲਾਈਵ ਦੇ ਰਾਹੀਂ ਦੇਖ ਰਹੀ ਹੈ ਜੋ ਕੇਵਲ ਲਾਈਵ ਚੱਲ ਰਹੀ ਹੈ ਔਰ ਵਧਾਈ ਦਿੰਦੇ ਨੇ ਨਿਰਮਲ ਸਿੰਘ ਦੀ ਕਲੇਰ ਸਾਹਿਬ ਨੂੰ ਔਰ ਉਹਨਾਂ ਦੀ ਸਮਿਤੀ ਆਰਗਨਾਈਜ਼ਰ ਨੂੰ ਕਿ ਬਹੁਤ ਜ਼ਿਆਦਾ ਵਧੀਆ ਪ੍ਰਬੰਧ ਕੀਤਾ ਹੋਇਆ ਮੁਬਾਰਕਬਾਦ ਹੈ ਔਰ ਅਗਲੀ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਅਮਨਾ ਵਾਧਾ ਹੋਇਆ ਖੇਡਾਂ ਵਿੱਚੋਂ ਖੇਡ ਕਬੱਡੀ ਬੜਾ ਪਾਰ ਮਿਲਿਆ ਇੱਕ ਪਾਸੇ ਕਹਿੰਦੇ ਨੇ ਵੀ ਉੱਚਾ ਲੰਬਾ ਕੱਦ ਹੈ ਇਸ ਖਿਡਾਰੀ ਦਾ ਹੱਥੇ ਰੱਖ ਗਿੱਟਾ ਆਇਆ ਹੱਥ ਦੇ ਵਿੱਚ ਪਰ ਪੁਆਇੰਟ ਲੀਡਰ ਦਾ ਭੁੱਲ ਕੇ ਵੀ ਮਾਰੇ ਤੇ ਕਹਿਰ ਗਜ਼ਾਰੇ ਨਾ ਭਾਵੇਂ ਕਰੋੜਪਤੀ ਹੋ ਜਾਓ ਪਰ ਰੱਬ ਨੂੰ ਵਸਾਰੋ ਨਾ ਤਕੜਾ ਹੋਣਾ ਮਾੜਾ ਹੋਣਾ ਇਹ ਸਭ ਉੱਪਰ ਵਾਲੇ ਦੀ ਤੀਰ ਅੰਦਾਜ਼ੀ ਏ ਕੋਈ ਤਕੜਾ ਖੇਡਦਾ ਤੇ ਕੋਈ ਮਾੜਾ ਖੇਡਦਾ ਸੁਖਿਆ ਤੇ ਕੌਡੀ ਦਾ ਤਿਲਕਨ ਬਾਦੀ ਏ ਕੌਡੀ ਦਾ ਤਿਲਕਨ ਬਾਦੀ ਏ ਤੇ ਤਿਲਕਨ ਬਾਦੀ ਏ ਮੇਰੇ ਵੀਰੋ ਔਰ ਬਹੁਤ ਸੋਹਣਾ ਪੁਆਇੰਟ ਰੇਡਰ ਦੇ ਹਿੱਸੇ ਦੇ ਵਿੱਚ ਅੱਗੇ ਜੱਸਾ ਲਓ ਸਾਹਮਣੇ ਜੱਸੇ ਦੀ ਪਾਈ ਹੋਈ ਕਬੱਡੀ ਇਸ ਵੇਲੇ ਔਰ ਇਹਦੇ ਨਾਲ ਹੀ ਜਿਹੜਾ ਮੈਚ ਸਮਾਪਤ ਹੈ ਇਹਨਾਂ ਦਾ ਲੇਖਾ ਜੋਖਾ ਖੋਸਾ ਰਣਧੀਰ ਦੀ ਟੀਮ ਇਸ ਮੈਚ ਨੂੰ ਵਿਨ ਕਰ ਚੁੱਕੀ ਹੈ ਖੋਸਾ ਰਣਧੀਰ ਦੀ ਟੀਮ ਜਿੱਤ ਚੁੱਕੀ ਹੈ ਸਾਡੇ ਵੀਰ ਲੱਖੇ ਹੋਣੀ ਹੈਪੀ ਹੋਣੀ ਬਲਵਿੰਦਰ ਸਿੰਘ ਜੀ ਫੌਜੀ ਆਪਾਂ ਧੰਨਵਾਦ ਕਰਦੇ ਹਾਂ ਜਿੰਨੇ ਵੀ ਸਤਿਕਾਰਯੋਗ ਵੀਰ ਹੈ ਰਾਜੂ ਹੋਣੀ ਗੁਰਪ੍ਰੀਤ ਹੋਣੀ ਟੈਕਨੀਕਲ ਨਾਲ ਹੀ ਸਾਡੇ ਨਿਰਮਲ ਸਿੰਘ ਜੀ ਕਲੇਰ ਉਹਨਾਂ ਵੱਲੋਂ ਮਾਨ ਸਨਮਾਨ ਹਰਪਾਲ ਸਿੰਘ ਜੀ ਡੇਰੀ ਵਾਲੇ ਉਹਨਾਂ ਵੱਲੋਂ ਵੀ ਮਾਨ ਸਨਮਾਨ ਹੈ ਆਪਾਂ ਧੰਨਵਾਦ ਕਰਦੇ ਨੇ ਸਾਰੀ ਵੀਰਾਂ ਦਾ ਜਿਹੜੇ ਵੱਡੇ ਮਾਨ ਸਨਮਾਨ ਬਖਸ਼ੇ ਨੇ ਲੱਗਦੀ ਦੋਨੇ ਟੀਮਾਂ ਸਾਡੇ ਦਰਮਿਆਨ ਹਾਜ਼ਰ ਨੇ ਅਸੀਂ ਧੰਨਵਾਦੀ ਹਾਂ ਸਮੁੱਚੀ ਆਰਗਨਾਈਜ਼ ਦੇ ਪ੍ਰਬੰਧਕ ਕਲੱਬ ਦੇ ਸੋ ਜਿਹਨਾਂ ਵੀਰਾਂ ਦੇ ਮੇਰੇ ਵੀਰੋ